ਵਾਹਿਗੁਰੂ ਜੀ, ਵਾਹਿਗੁਰੂ। ਗੁਰੂ ਗਰੀਬ ਨਵਾਜ, ਤੇ ਚਿਰ ਮੋਲ ਨਾ ਥੋੜੀ ਦੋਜ, ਚਿਰ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਖਾਹੇ ਖਰਚ ਤਨ ਮਾਲ, ਪੌੜੀ ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਹੇ ਛੰਦਾ। ਤੁਧ ਸਭ ਕਿਛ ਮੈਨੂੰ ਸੌਂਪਿਆ, ਤੁਧ ਸਭ ਕਿਛ ਮੈਨੂੰ ਸੌਂਪਿਆ, ਜਾਂ ਤੇਰਾ ਬੰਦਾ ਲਖਮੀ ਤੋਟ ਨਾ ਆਵੇ ਖੈ ਖਰਚ ਰਹਿੰਦਾ। ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ, ਇਹ ਵੈਰੀ ਮਿੱਤਰ ਸਭ ਕੀਤਿਆਂ ਨਹਿ ਮੰਗੇ ਮੰਦਾ। ਲੇਖਾ ਕੋਈ ਨਾ ਪੁੱਛੀ, ਜਾਂ ਹਰ ਬਖਸ਼ੰਦਾ ਆਨੰਦ ਪਿਆ ਸੁਖ ਪਾਇਆ। ਮਿਲ ਗੁਰੂ ਗੋਬਿੰਦਾ ਸਭੇ ਕਾਜ ਸਵਾਰਿਐ, ਜਾਂ ਤੁਧ ਭਾਵੰਦਾ ਸਭੇ ਕਾਜ ਸਵਾਰਿਐ, ਜਾਂ ਤੁਧ ਭਾਵੰਦਾ। ਗੁਰੂ ਨਾਨਕ ਦੇ ਆਦਲੇ ਦਸਵੇਂ ਗੁਰ ਪਰਜੰਤ, ਗੁਰੂ ਨਾਨਕ ਤੇ ਆਦ ਲੈ ਦਸਵੇਂ ਗੁਰ ਪ੍ਰਜੰਤ, ਬਾਰੰਬਾਰ ਹੈ ਬੰਦਨਾ ਆਦ ਸ੍ਰੀ ਗੁਰੂ ਗ੍ਰੰਥ, ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਯੋਦਦ, ਬੰਦੋ ਕਰ ਅਨਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਭਇਓ, ਕਲਯੁਗ ਰੂਪ ਮਹਾਨ, ਦਸ ਪਾਤਸ਼ਾਹੀਆਂ ਰੂਪ ਇਹੋ। ਗੁਰੂ ਗ੍ਰੰਥ ਜੀ ਮਾਨ, ਮੁਖ ਉਭਰੈ ਸ਼ਸਤਰ ਖੱਟ, ਪਿੰਗ ਗਿਰਨ ਚੜ ਜਾਏ। ਅੰਧ ਲਖੇ ਵਧਰੋ ਸੁਨੇ, ਜੋ ਕਾਲ ਕਿਰਪਾ ਕਰਾਈ, ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਨ ਨਾ ਸਕੇ ਮਹਿਮਾਨ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੈ ਹੋ ਪ੍ਰਭ ਕਥਾ ਸੁਧਾਰੀ। ਤੇਰੇ ਗੁਣ ਬਹੁਤੇ ਨੇ, ਕੀ ਸਿਫਤ ਕਰਾਂ। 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 ਸਿਫਤਾਂ ਕਰੀਏ, ਕੀ ਸਿਫਤਾਂ ਕਰੀਏ, ਕੀ ਸਿਫਤਾਂ ਕਰੀਏ, ਕੀ ਸਿਫਤਾਂ ਕਰੀਏ। ਕੀ ਸਿਫਤਾਂ ਕਰੀਏ।
की सिफता करिए, की सिफता करिए, की सिफता करिए, की सिफता करिए। तेरे गुण बहुते ने की सिफत करां, तेरे गुण बहुते की सिफत करां, तेरे तुम दाते ठाकुर प्रतपालक नायक खसम हमारे, निमक निमक तुम ही प्रतपालो, हम बारक तुमरे तारे। यह बा एक कवन गुण कहिए, यह बा एक कवन गुण कहिए, बेशुमार बेअंत स्वामी तेरो अंत न के नहीं, तेरो अंत न के नहीं। कोट पराद हमारे खंडो, कोट पराद हमारे, अनक विधि समझावो, अनक विधि समझावो, हम अज्ञान अल्प मत थोरी, हम अज्ञान अल्प मत थोरी। तुम आपन विरुद्ध रखावो, आपन विरुद्ध रखावो, कृपा करो दीन के दाते, मेरा गुण अवगुण ना विचार हो कोई, माटी का क्या तोपे स्वामी, मानस की गत एई, जेता समुंद सागर नीर भरिया, तेते अवगुण हमारे, दया करो किछ मेहर उपावो।
दया करो किछ मिहर उपावो। दुबदे पत्थर तारे हाँ, दुबदे पत्थर तारे कोट पराध हमारी खंड हो, अनक विधि समझाव हो। हम अज्ञान अलप मत थोरी, तुम अपन विरद रखाओ। तुम्हारी शरण तुम्हारी आसा, तुम्हारी शरण तुम्हारी आसा। तुम ही सज्जन सोहेले, तुम ही सज्जन सोहेले। राखो राखण हार दयाला, नानक कर के गोले, नानक कर के। जेता समुंद सागर नीर परिया, देते औगण हमारे, दया करो किछ मेहर ओ पावो। डुबदे पत्थर तारे हाँ, डुबदे पत्थर तारे। गुरु नानक करके गोले, सतगुर रखियो सानू रखियो। नानक करके गोले सानू रखियो, सतगुर रखियो। गुरु नानक करके गोले, सतगुर रखे हो सानू। वाह वाह। नानक करके गोले, सतगुर रख लियो सानू रख लियो। नानक करके गोले सतगुर रखे हो, सतगुर रखे हो गोले। नानक करके गोले, नानक करके गोले सानू, नानक करके गोले, नानक करके गोले। गुरु नानक कर दे गोले, सतगुर रख लियो सानू रखियो। नानक करके गोले सतगुर रखियो सानू रखियो। तुम्हारी शरण तुम्हारी आसा, तुम ही सज्जन रखो राखण हार दयाला। अतत पावन भगत वत्सल
दीना दयाल करणा निधान अंतरजामी सतगुरु दसां पातशाहियां दी पवित्र आत्मा जागत जोत मौजूदा गुरगद्दी ते विराजमान सब धर्मां नू सब मजबां नू इको जिहा ज्ञान देण वाले सब धर्मां दे सब मजबां दे सांझे रहिवर पतत पावन भगत वचल धन धन साहिब सतगुरु श्री गुरु ग्रंथ साहिब महाराज जीयां दे पावन पवित्र चरणा कबलां दा और निघी गोद दा काफ़ी समय तो लै करके आनंद माण रही परम सत्कार योग गुरु की साजी और सवारी गुरु रूप गुरु प्यारी खालसा साध संगत जी सब तो पहला रशना की पवित्रता दे लई मन की पूर्ण एकाग्रता और पूर्ण टिकाओ दे लई सतगुरु कलगीधर पातशाह दा बख्शिया होया नारा सारिया संगतां ने बुलंद करना है किसी भी प्राणी की रशना बांझी न रह जाए साहिब गुरु ग्रंथ साहिब महाराज जी के चरणों में आपो अपने झुका के सीस तन और मन नूं करके हाजिर सारी संगत एक बारी दिओ प्यार दा सबूत गज वज के बुलाओ फतेह आखो जी वाहिगुरु जी का खालसा वाहिगुरु जी की सतगुरां ने बड़ी कृपा की तीन दिन का समा सतसंगत दियां अनमोल घड़ियां दा महाराज ने बख्शिया अज तीसरे दिन दे समाप्ति दे दिहाड़े नूं मुख रखदे आं गुरु बाबा जी ने बख्शिश किया अपने चरणों का प्यार काफ़ी समय तो लैके आनंद माण रहे हो सो आओ जितना क समा सतगुरु बख्शते ने आपो अपने समय नूं स्वासा नूं मनुखे तन नूं सफला करिए थोड़े समय तो बहुता लाभ उठाया जाए क्योंकि अज का दिन है जो सतसंगत का आखिरी दीवान है इस पंडाल का फिर कित समा मिले चंगे भाग होए फिर मिलेगी संगत नहीं तो नहीं क्योंकि गुरु बाबा जी समझाते ने कि कहते ने महाराज पूर्वले करम अंकर जब प्रगटे पूर्वले तो भाव पिछले जन्म दे कीते हुए चंगे कर्म भाव कहण तो जदों कोई पिछले जन्म का चंगा कर्म किया होया जागदा पूर्वले कर्म अंकुर जब प्रगटे जदों कीते चंगे कर्म प्रगट हुंदे ने ते सार संगत फिर की बनदा है पूर्वले कर्म अंकुर कह दिए प्रगट हो जाना पैदा हो जाना उहदा फल मिल जाना जिस तरह आपां बीज बीजदे आं बीज उकरदा है पुंगरदा है उस तरह पिछले जन्म दे कीते हुए कर्म बीजे हुए कर्म चंगे कर्म जदों जागदे ने फिर उहनूं फल की लगदा है पूर्वले कर्म अंकुर जब प्रगटे भेटे ओ पुरख रशक बैरागी कोई बैरागी आत्मा वाले दा नाम दे रशिए दा साधु दा मिलाप हो जांदा है आखो सतनाम वाहिगुरु जितने भी माई पाई बीर बजुर्ग सब गुरु बाबा जी दी निघी गोद विच बैठे हो पिछले जन्म दे चंगे कर्म करन दे करके ही ये नो गोद विच पहुंचे हो पूर्वले कर्म अंकुर जब प्रगटे भेटियो पुरख रशक वैरागी फिर कहिंदे मिटियो अंधेर जिहड़ा दुनियावी मत दा अकल युग दा हनेरा है अग्ञानता दा हनेरा है जदों संगत विच आवांगे थोड़े समय तो बहुता लाभ लवांगे कुछ खटांगे इत्थों चानण मिलेगा रोशनी मिलेगी फिर जदों रोशनी प्रगट होगी जिहड़ा सार संगत अग्ञानता दा हनेरा है उहने खत्म हो जाणा है महाराज कहिंदे मिटियो अंधेर कादे नाल मिलत हर नानक वाहिगुरु का नाम मिल गया सतसंगत दे विच आके पहले दिन सरवण कीता सी कि जिहड़े नाम ने बेड़े पार लाउणे ने केवल संगत विच है सतगुर कहिंदे साधु का मिलाप मिलदा भागां दे नाल ते फिर जदों मिलाप हो गया संगत का मिलाप हो गया फिर महाराज कहिंदे मिटियो अंधेर मिलत हर नानक वाहिगुरु का नाम मिल गया हनेरा मिट गया
ਕਦੋਂ? ਜਦੋਂ ਮਹਾਰਾਜ ਕਹਿੰਦੇ ਜਨਮ ਜਨਮ ਕੀ ਸੋਈ, ਜਨਮਾਂ ਜਨਮਾਂ ਦੀ ਸਾਡੀ ਵਿਰਤੀ, ਸਾਡੀ ਨੇਚਰ, ਸਾਡੀ ਬੁੱਧੀ ਸੁੱਚੀ ਪਈ ਹੈ, ਸਾਧ ਸੰਗਤ ਸੁੱਤੀ ਪਈ ਹੈ, ਇਹਨੂੰ ਜਗਾਉਂਦਾ ਕੌਣ ਹੈ? ਸਤਿਗੁਰੂ ਆਵਾਜ਼ਾਂ ਮਾਰਦੇ ਨੇ, ਸੁੱਤੇ ਲੋਕ ਨਹੀਂ ਜਾਗਦੇ। ਪਰ ਜਿਹਦੇ ਪਿਛਲੇ ਜਨਮ ਦੇ ਚੰਗੇ ਕਰਮ ਕੀਤੇ ਨੇ ਉਹ ਐਟੋਮੈਟਿਕਲੀ ਜਾਗਦੇ ਨੇ ਅਤੇ ਜਾਗ ਕੇ ਸੰਗਤ ਵਿੱਚ ਆਉਂਦੇ ਨੇ, ਕੁਝ ਲਾਭ ਲੈਂਦੇ ਨੇ। ਅਤੇ ਸਾਧ ਸੰਗਤ ਗੁਰੂ ਬਾਬਾ ਜੀ ਸਮਝਾ ਰਹੇ ਨੇ, ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੋਆ ਸ਼ਿਆ ਹੋ। ਕਲਯੁਗੀ ਲੋਕਾਂ ਦੀ ਜਿਹੜੀ ਵਿਰਤੀ ਹੈ, ਬੁੱਧੀ ਹੈ, ਮਹਾਰਾਜ ਕਹਿੰਦੇ ਜਨਮਾਂ ਜਨਮਾਂ ਦੀ ਇਹਨੂੰ ਮੈਲ ਲੱਗੀ ਪਈ ਹੈ, ਸਾਡੀ ਵਿਰਤੀ ਨੂੰ, ਸਾਡੀ ਬੁੱਧੀ ਨੂੰ ਜਨਮਾਂ ਜਨਮਾਂ ਦੀ ਮੈਲ ਲੱਗੀ ਪਈ ਹੈ ਅਤੇ ਸ਼ਾਹ ਕਾਲੀ ਹੋਈ ਪਈ ਹੈ। ਅੱਗੇ ਸਤਿਗੁਰੂ ਜੀ ਦਾ ਇਗਜ਼ੈਂਪਲ ਉਦਾਹਰਣ ਦੇ ਕੇ ਸਮਝਾਉਂਦੇ ਨੇ, ਕਹਿੰਦੇ ਖੰਨਲੀ ਧੋਤੀ ਉਜਲੀ ਨਾ ਹੋਵਈ ਜੇ ਸੌ ਧੋਵਣ ਪਾਹੋ। ਖੰਨਲੀ, ਧਿਆਨ ਦੇਣਾ ਜਰਾ ਸਾਧ ਸੰਗਤ, ਪੁਰਾਣੇ ਸਮਿਆਂ ਦੇ ਵਿੱਚ ਤੇਲੀ ਵੀਰਾਂ ਦੇ ਕੋਲ ਹੋਇਆ ਕਰਦੇ ਸੀ ਕੋਲੂ, ਜਿਹਦੇ ਰਾਹੀਂ ਸਰੋਂ ਨੂੰ ਪੀੜ ਕੇ ਉਹਦਾ ਤੇਲ ਕੱਢਿਆ ਜਾਂਦਾ ਸੀ। ਅਤੇ ਜਿਹੜਾ ਕੋਲੂ ਚਲਾਉਣ ਵਾਲਾ ਪ੍ਰੇਮੀ ਹੁੰਦਾ ਸੀ, ਉਹਦੇ ਕੋਲ ਸਾਧ ਸੰਗਤ ਇੱਕ ਕੱਪੜੇ ਦਾ ਟੁਕੜਾ ਰੱਖਿਆ ਹੁੰਦਾ। ਅੱਜ ਵੀ ਕੋਲੂ ਹੈਗੇ ਨੇ, ਅੱਜ ਥੋੜ੍ਹਾ ਤਕਨੀਕ ਦਾ ਯੁੱਗ ਹੈ, ਆਪਾਂ ਨੂੰ ਕਹਿਣ ਲੱਗ ਗਏ ਸਪੈਲਰ, ਕਿਉਂਕਿ ਬਿਜਲੀ 'ਤੇ ਚੱਲਣੇ ਸ਼ੁਰੂ ਹੋ ਗਏ। ਸੁਰਹ ਵਿਚਾਰ, ਭਾਵ ਕਿ ਜਿਹੜੀ ਕੋਲੂ ਨੂੰ ਸਾਫ਼ ਕਰਨ ਵਾਲਾ ਕੱਪੜਾ ਹੈ, ਕੱਪੜੇ ਦਾ ਟੁਕੜਾ ਹੈ, ਉਹਦਾ ਨਾਮ ਹੈ ਵਾਹੀ ਖੰਨਲੀ। ਸਤਿਗੁਰ ਕਹਿੰਦੇ ਖੰਨਲੀ ਧੋਤੀ, ਉਹਨੂੰ ਜਿਤਨਾ ਮਰਜ਼ੀ ਧੋਵੋ ਉਜਲੀ ਨਾ ਹੋਵੇ, ਉਹਨੇ ਸਵਸਥ ਨਹੀਂ ਹੋਣਾ, ਸਾਫ਼ ਨਹੀਂ ਹੋਣਾ। ਭਾਵੇਂ ਮਹਾਰਾਜ ਕਹਿੰਦੇ ਜੇ ਸੌ ਧੋਵਣ ਪਾਹੋ, ਭਾਵੇਂ ਉਹਨੂੰ ਸੌ ਵਾਰੀ ਧੋਵੋ। ਕਿਉਂ? ਕਿਉਂਕਿ ਉਸ ਕੱਪੜੇ ਦੇ ਜਰਰੇ ਜਰਰੇ ਦੇ ਵਿੱਚ, ਰੋਮ ਰੋਮ ਦੇ ਵਿੱਚ ਸਰੋਂ ਦੇ ਤੇਲ ਦੀ ਚਿਕਨਾਹਟ ਇਤਨੀ ਜ਼ਿਆਦਾ ਗਹਿਰਾਈ ਤੱਕ ਜਮ੍ਹਾਂ ਹੋ ਚੁੱਕੀ ਹੈ, ਜੇ ਉਹਨੂੰ ਸੌ ਵਾਰੀ ਵੀ ਧੋ ਲਈਏ ਤਾਂ ਉਹ ਵੀ ਸਤਿਗੁਰ ਕਹਿੰਦੇ ਉਹਨੇ ਸਾਫ਼ ਨਹੀਂ ਹੋਣਾ। ਅਤੇ ਜਿਵੇਂ ਕੋਲੂ ਵਾਲੇ ਕੱਪੜੇ ਦੀ ਚਿਕਨਾਹਟ ਨਹੀਂ ਨਿਕਲਦੀ, ਉਸੇ ਤਰ੍ਹਾਂ ਸਤਿਗੁਰ ਕਹਿੰਦੇ ਸਾਡੀ ਵਿਰਤੀ ਬਹੁਤ ਜ਼ਿਆਦਾ ਮੈਲੀ ਹੋਈ ਪਈ ਹੈ, ਪਲੀਤ ਹੋਈ ਪਈ ਹੈ, ਗੰਦੀ ਹੋਈ ਪਈ ਹੈ, ਇਹ ਸਾਫ਼ ਕਿਵੇਂ ਹੋਵੇਗੀ? ਹਰ ਰੋਜ਼ ਪੜ੍ਹਦੇ ਹੋ, ਹਰ ਰੋਜ਼ ਸੁਣਦੇ ਹੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਕੀ ਕਹਿੰਦੇ ਨੇ, ਭਰੀਏ ਹੱਥ ਪੈਰ ਤਨ ਦੇਹੇ, ਪਾਣੀ ਧੋਤੈ ਉਤਰ ਸੋ ਖੇਹੇ। ਹੱਥਾਂ ਪੈਰਾਂ ਦੇ ਨਾਲ ਭਰੀਏ ਹੱਥ ਪੈਰ ਤਨ ਦੇਹੇ, ਹੱਥ ਪੈਰ ਮਿੱਟੀ ਘੱਟਾ ਕੰਮ ਧੰਦਾ ਕਰਦਿਆਂ ਨੂੰ ਲੱਗ ਜਾਂਦੇ। ਮਹਾਰਾਜ ਕਹਿੰਦੇ ਜੇ ਹੱਥ ਪੈਰ ਲਿਬੜ ਗਏ ਤਾਂ ਪਾਣੀ ਧੋਤੈ, ਉਹਨੂੰ ਪਾਣੀ ਨਾਲ ਧੋਵੋ, ਸਾਫ਼ ਹੋ ਜਾਣਗੇ। ਅੱਗੇ ਗੁਰੂ ਬਾਬਾ ਜੀ ਕਹਿੰਦੇ ਮੋਤ ਪਲੀਤੀ ਕੱਪੜ ਹੋਏ। ਘਰਾਂ ਦੇ ਵਿੱਚੋਂ ਪ੍ਰਮਾਣ ਮਿਲਦਾ ਹੈ, ਸਾਡੀਆਂ ਮਾਈਆਂ ਬੀਬੀਆਂ ਕਈ ਵਾਰੀ ਬੱਚੇ ਨੂੰ ਆਦਤ ਹੁੰਦੀ ਹੈ ਬਿਸਤਰੇ ਦੇ ਉੱਪਰ ਪਿਸ਼ਾਬ ਕਰਨ ਦੀ। ਜਦੋਂ ਤੱਕ ਸਾਡੀਆਂ ਮਾਈਆਂ ਬੀਬੀਆਂ ਉਸ ਬਿਸਤਰੇ ਨੂੰ ਸੁਕਾਉਣ ਨਾ, ਅਤੇ ਜਾਂ ਉਹਨੂੰ ਧੁੱਪ ਨਾ ਲਵਾਉਣ, ਜਾਂ ਉਹਨੂੰ ਧੋਣ ਨਾ, ਸਾਡੀਆਂ ਮਾਈਆਂ ਨੂੰ ਬੀਬੀਆਂ ਨੂੰ ਚੈਨ ਨਹੀਂ ਆਉਂਦੀ, ਕਿਉਂਕਿ ਉਹ ਬਸਤਰ ਹੈ ਜਿਹੜਾ, ਉਹ ਸਾਧ ਸੰਗਤ ਅਪਵਿੱਤਰ ਹੋ ਜਾਂਦਾ, ਗੰਦਾ ਹੋ ਜਾਂਦਾ, ਪਲੀਤ ਹੋ ਜਾਂਦਾ। ਸਤਿਗੁਰੂ ਜੀ ਉਹਨੂੰ ਧੋਣ ਦਾ ਸਾਧਨ ਦੱਸ ਰਹੇ ਨੇ, ਮੋਤ ਪਲੀਤੀ, ਪਿਸ਼ਾਬ ਦੇ ਨਾਲ ਜਿਹੜਾ ਕੱਪੜਾ ਅਪਵਿੱਤਰ ਹੋ ਗਿਆ, ਮੋਤ ਪਲੀਤੀ ਕੱਪੜ ਹੋਏ ਦੇਹ ਸਾਬੂਣ ਲਈਏ ਉਹ, ਉਹਨੂੰ ਧੋਣ ਦਾ ਸਾਧਨ ਮਹਾਰਾਜ ਕਹਿੰਦੇ ਸਾਬਣ ਹੈ। ਜੇ ਹੱਥ ਪੈਰ ਮਿੱਟੀ ਘੱਟੇ ਨਾਲ ਲਿਬੜ ਗਏ ਤਾਂ ਇਹਨੂੰ ਧੋਣ ਦਾ ਸਾਧਨ ਪਾਣੀ ਹੈ, ਜੇ ਕੱਪੜਾ ਗੰਦਾ ਹੋ ਗਿਆ ਉਹਨੂੰ ਧੋਣ ਦਾ ਸਾਧਨ ਸਾਬਣ ਹੈ। ਉਸੇ ਤਰ੍ਹਾਂ ਗੁਰੂ ਬਾਬਾ ਜੀ ਕਹਿੰਦੇ ਭਰੀਏ ਮਤ ਪਾਪਾਂ ਕੈ ਸੰਗ। ਇਨਸਾਨ, ਤੇਰੀ ਜਿਹੜੀ ਮਤ ਹੈ, ਤੇਰੀ ਬੁੱਧੀ ਹੈ, ਤੇਰੀ ਨੇਚਰ ਹੈ, ਤੇਰੀ ਸੋਚਣੀ ਹੈ, ਇਹ ਤੇਰੀ ਸਾਰੀ ਦੀ ਸਾਰੀ ਪਾਪਾਂ ਨਾਲ ਭਰ ਗਈ, ਅਤੇ ਇਹਨੂੰ ਧੋਣ ਦਾ ਸਾਧਨ ਗੁਰੂ ਬਾਬਾ ਜੀ ਸਮਝਾ ਰਹੇ ਨੇ। ਪੜਿਓ ਪਿਆਰ ਨਾਲ ਪਹਿਲੇ ਹਿੱਸੇ ਵਿੱਚ ਦਾਸ, ਦੂਜੇ ਹਿੱਸੇ ਵਿੱਚ ਸਭ ਭਾਈ ਅਤੇ ਬਜ਼ੁਰਗ ਜਥੇ ਨਾਲ ਮਿਲ ਕੇ, ਤੀਜੇ ਹਿੱਸੇ ਵਿੱਚ ਮਾਈਆਂ ਬੀਬੀਆਂ ਭੈਣਾਂ ਆਪੋ ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲੇ ਕਰੋ। ਗੁਰੂ ਬਾਬਾ ਜੀ ਸਮਝਾਉਂਦੇ ਕੀ ਨੇ, ਪੜਿਓ ਪਿਆਰ। ਉਹ ਤੇਰੀ ਮਤ ਵਈ ਪਾਪਾਂ ਦੇ ਨਾਲ ਭਰ ਗਈ, ਨਾਮ ਜਪ ਕੇ ਧੋ ਲੈ ਬੰਦਿਆ। ਮਤ ਵਈ ਪਾਪਾਂ ਦੇ ਨਾਲ ਭਰ, ਨਾਮ ਜਪ ਕੇ ਧੋ ਲੈ ਬੰਦਿਆ। ਬੋਲੋ ਭਾਈ ਸਾਰੇ,
ਕੋਈ ਵਾਂਝਾ ਨਾ ਰਹਿ ਜੇ। ਤੇਰੀ ਮੱਤ ਵਈ ਪਾਪਾਂ ਦੇ ਨਾਲ, ਪਾਪਾਂ ਦੇ ਨਾਲ ਭਰੀ ਹੈ, ਨਾਮ ਜਪ ਕੇ ਧੋ ਲੈ ਬੰਦਿਆ। ਤੇਰੀ ਮੱਤ ਵਈ ਪਾਪਾਂ ਦੇ ਨਾਮ ਜਪ ਕੇ ਧੋ ਲੈ ਬੰਦਿਆ। ਓਏ ਤੇਰੀ, ਸਾਰੇ ਬੋਲੋ, ਬੋਲੋ ਸਾਰੇ। ਪਿਆਰੇ ਜੀ, ਨਾਮ ਜਪ ਕੇ ਧੋ ਲੈ ਬੰਦਿਆ। ਸਤਿਗੁਰ ਕਹਿੰਦੇ ਨਾਮ ਜਪ ਕੇ ਧੋ ਲੈ ਬੰਦਿਆ, ਓ ਨਾਮ ਜਪ ਕੇ ਧੋ ਲੈ। ਸਾਰੇ ਬੋਲੋ, ਮੱਤ ਵਈ ਪਾਪਾਂ ਦੇ ਨਾਲ ਭਰੀ ਹੈ, ਪਾਪਾਂ ਦੇ ਨਾਲ ਨਾਮ ਜਪ ਕੇ ਧੋ ਲੈ। ਤੇਰੀ ਮੱਤ ਵਈ ਪਾਪਾਂ ਦੇ ਨਾਲ ਭਰੀ, ਨਾਮ ਜਪ ਕੇ ਧੋ ਲੈ ਬੰਦਿਆ। ਸਤਿਗੁਰੂ ਜੀ ਕਹਿੰਦੇ ਉਸੇ ਤਰ੍ਹਾਂ ਭਰੀ ਹੈ ਮੱਤ ਪਾਪਾਂ ਕੈ, ਸਾਡੀ ਵਿਰਤੀ ਪਾਪਾਂ ਨਾਲ ਭਰ ਗਈ। ਇਹਨੂੰ ਧੋਣ ਦਾ ਸਾਧਨ ਉਹ ਧੋਪੈ ਨਾਵੈ ਕਹਿ। ਵਾਹਿਗੁਰੂ ਦੇ ਨਾਮ ਦੇ ਨਾਲ ਸਾਧ ਸੰਗਤ ਸਾਡੀ ਵਿਰਤੀ ਸਾਫ਼ ਹੋਣੀ ਹੈ, ਵਾਹਿਗੁਰੂ ਦੇ ਨਾਮ ਦੇ ਨਾਲ ਸਾਡੀ ਬੁੱਧੀ ਸਾਫ਼ ਹੋਣੀ ਹੈ। ਪਰ ਖਿਮਾ ਕਰ ਦੇਣ, ਸਾਨੂੰ ਸਮਾਂ ਵੀ ਮਹਾਰਾਜ ਨੇ ਬਖਸ਼ਿਆ ਅਤੇ ਸਾਧ ਸੰਗਤ ਆ ਕੇ ਪੂਰਨ ਪੂਰਨ ਆਪਾਂ ਲਾਭ ਨਹੀਂ ਲੈ ਸਕਦੇ। ਕਿਉਂ? ਕੱਲ੍ਹ ਵੀ ਸਰਵਣ ਕੀਤਾ ਸੀ, 500-700 ਰੁਪਇਆ ਲਾ ਕੇ, 1000-2000 ਰੁਪਇਆ ਲਾ ਕੇ ਪਦਾਰਥ ਬਣਾਈਏ, ਭੋਜਨ ਬਣਾਈਏ, ਕਿਸੇ ਸਾਧੂ ਨੇ ਘਰ ਆਉਣਾ ਹੋਵੇ ਜਾਂ ਸਤਿਗੁਰਾਂ ਨੇ ਘਰ ਆਉਣਾ ਹੋਵੇ, 5 ਕਿਲੋ ਦੇਸੀ ਘਿਓ ਦੀ ਦੇਗ ਬਣਾਈ ਹੈ, ਰੱਬ ਨਾ ਕਰੇ ਕਿਸੇ ਬੰਦੇ ਦੇ ਮੂੰਹ ਨੂੰ ਹੱਥ ਲੱਗ ਜਾਵੇ ਅਤੇ ਬਾਅਦ ਵਿੱਚੋਂ ਲੱਗ ਜਾਵੇ ਕੜਾਹੀ ਨੂੰ, ਆਪਾਂ ਕੀ ਕਹਿੰਦੇ ਹਾਂ? ਇਹਨੂੰ ਡੋਲ ਦਿਓ ਜਾਂ ਪਸ਼ੂਆਂ ਨੂੰ ਪਾ ਦਿਓ, ਕਿਉਂਕਿ ਜੂਠੀ ਹੋ ਗਈ। ਆਖੋ ਸਤਨਾਮ, ਕਿਉਂਕਿ ਜੂਠੀ ਹੋ ਗਈ। ਜ਼ਰਾ ਸੋਚੋ, ਨੋਰਮਲ ਟੱਚ ਕੀਤਾ ਜੀਵ ਨੂੰ ਹੱਥ ਨੇ, ਜਿਹਨੂੰ ਆਪਾਂ ਪੰਜਾਬੀ ਵਿੱਚ ਕਹੋ ਵੀ ਮਾੜਾ ਜਿਹਾ ਹੱਥ ਲੱਗਿਆ ਸੀ ਜੀਵ ਨੂੰ, ਅਤੇ ਸਾਧ ਸੰਗਤ 2000 ਰੁਪਏ ਦਾ ਰਾਸ਼ਨ ਟੋਬੇ 'ਚ ਪਵਾਤਾ। ਸੋਚੋ ਜ਼ਰਾ, ਫਿਰ ਜਿਹੜੀ ਜੀਵ ਹੈ ਸਾਡੀ ਇਹ ਕਿੰਨੀ ਕੁ ਜੂਠੀ ਹੋਵੇਗੀ। ਆਖੋ ਸਤਨਾਮ, ਬਹੁਤ ਜ਼ਿਆਦਾ ਜੂਠੀ ਹੈ ਜੀਭਾ ਸਾਡੀ, ਪਰ ਇਹ ਜੂਠੀ ਜੀਭਾ ਨੂੰ ਸੁੱਚੀ ਕਰਨ ਦਾ ਸਤਿਗੁਰ ਸਾਧਨ ਦੱਸਦੇ ਨੇ। ਮਹਾਰਾਜ ਕੀ ਕਹਿੰਦੇ ਨੇ? ਜਿਸ ਤੇਰੀ ਜੀਵ ਜੂਠੀ ਹੈ ਇਹਨੂੰ ਸੁੱਚੀ ਕਰਨੇ, ਨਾਮ ਜਪਤ ਗੋਬਿੰਦ ਕਾ ਸੁੱਚੀ ਭਈ ਰਸਨਾ ਕਹਿ ਦੀਏ ਜੀਵ ਨੂੰ। ਮਹਾਰਾਜ ਕਹਿੰਦੇ ਜਿਹੜੀ ਜੂਠੀ ਜੀਵ ਹੈ ਜੇ ਇਹਨੂੰ ਸੁੱਚੀ ਕਰਨਾ ਤਾਂ ਵਾਹਿਗੁਰੂ ਦਾ ਨਾਮ ਜਪ ਲੈ। ਸਭ ਸੰਗਤ ਆਪੋ ਆਪਣੇ ਹਿੱਸਿਆਂ ਵਿੱਚ ਬੋਲਿਆ ਕਰੋ ਭਾਈ, ਇਹ ਸਮਾਂ ਵਾਰ ਵਾਰ ਨਹੀਂ ਮਿਲਦਾ। ਸਤਸੰਗਤ ਦੀਆਂ ਘੜੀਆਂ ਵੱਡੇ ਭਾਗਾਂ ਦੇ ਨਾਲ ਥੋੜ੍ਹਾ ਪਿਆਰ ਦੇ ਨਾਲ ਪੜ੍ਹ ਵੀ ਲੈਣ। ਸਤਸੰਗਤ ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ,
ਕਰਮ ਵਾਲੇ ਹਾਂ ਕਰਦੇ ਭਾਗਾਂ ਵਾਲੇ ਸਤ ਸੰਗਤ ਮੇਲਾ ਸੰਗਤ ਮੇਲਾ ਦੋ ਘੜੀਆਂ ਕਰਦੇ ਕੋਈ ਕਰਨ ਨਸੀਬਾਂ ਵਾਲੇ ਕਰਨ ਨਸੀਬਾਂ ਵਾਲੇ ਕਰਦੇ ਕਰਮਾਂ ਵਾਲੇ ਸਤ ਸੰਗਤ ਮੇਲਾ ਸੰਗਤ ਮੇਲਾ ਦੋ ਘੜੀਆਂ ਸਤ ਸੰਗਤ ਕਵੀਰ ਇੱਕ ਕਰੀ ਆਦੀ ਕਰੀ ਆਦੀ ਹੁੰਦੇ ਭਗਤਨ ਸੇਤੀ ਗੋਸ਼ਤੇ ਏਕ ਕਰੀ ਆਦੀ ਕਰੀ ਸ਼ਸਤਰ ਕਹਿੰਦੇ 24 ਮਿੰਟ ਦੀ ਘੜੀ ਹੁੰਦੀ ਹੈ ਧੰਦੇ ਬਹੁਤੇ ਨੇ ਨਹੀਂ 24 ਮਿੰਟ ਵਿਹਲ ਮਿਲਦੀ ਤਾਂ ਹਾਫ ਕਰ ਲਓ ਅੱਧਾ ਕਰ ਲਓ 12 ਮਿੰਟ ਹੀ ਟਾਈਮ ਕੱਢ ਲਓ ਜੇ 12 ਮਿੰਟ ਵੀ ਟਾਈਮ ਨਹੀਂ ਧੰਦੇ ਬਹੁਤੇ ਨੇ ਤਾਂ ਫਿਰ 6 ਮਿੰਟ ਹੀ ਟਾਈਮ ਕੱਢ ਲਓ ਪਰ ਸਾਧ ਸੰਗਤ ਅੱਜ ਦਾ ਮਨੁੱਖ ਕੋਈ ਵੀ ਹੈ ਛੋਟਾ ਹੈ ਵੱਡਾ ਹੈ ਅਮੀਰ ਹੈ ਗਰੀਬ ਹੈ ਚੰਗਾ ਹੈ ਮਾੜਾ ਹੈ ਕਿਸੇ ਨਾਲ ਗੱਲ ਕਰ ਲਓ ਅਤੇ ਸਾਧ ਸੰਗਤ ਕਹਿੰਦਾ ਕੀ ਹੈ ਫਲਾਣਾ ਕੰਮ ਕਰਨਾ ਕਹਿੰਦਾ ਮੇਰੇ ਕੋਲ ਤਾਂ ਮਰਨ ਦੀ ਵਿਹਲ ਨਹੀਂ ਮੇਰੇ ਕੋਲ ਤਾਂ ਮਰਨ ਦੀ ਵਿਹਲ ਨਹੀਂ ਕਿਸੇ ਡਿਊਟੀ ਵਾਲੇ ਨੂੰ ਪੁੱਛ ਲਓ ਕਾਰੋਬਾਰ ਵਾਲੇ ਨੂੰ ਪੁੱਛ ਲਓ ਖੇਤੀ ਕਰਨ ਵਾਲੇ ਨੂੰ ਪੁੱਛ ਲਓ ਕਿਸੇ ਨੂੰ ਪੁੱਛ ਲਓ ਸਾਧ ਸੰਗਤ ਦੁਨਿਆਵੀ ਲੋਕਾਂ ਦੇ ਇਹਨਾਂ ਜੋ ਬਿਜ਼ਨਸਮੈਨ ਨੇ ਉਹਨਾਂ ਦੀ ਗੱਲ ਦੂਰ ਛੱਡੋ ਇੱਕ ਜਿਹੜਾ ਰੋੜੀਆਂ ਅਤੇ ਕਾਗਜ਼ਾਂ ਦੇ ਟੁਕੜੇ ਚੁੱਕਦਾ ਫਿਰਦਾ ਉਹਦੇ ਨਾਲ ਵੀ ਗੱਲ ਕਰ ਲਓ ਉਹ ਵੀ ਕਹਿੰਦਾ ਮੇਰੇ ਕੋਲ ਵਿਹਲ ਨਹੀਂ ਹੈ ਮੇਰੇ ਕੋਲ ਮਰਨ ਦੀ ਵਿਹਲ ਨਹੀਂ ਅਸਲ ਵਿੱਚ ਜਦੋਂ ਮਰਨ ਆ ਗਿਆ ਵਿਹਲ ਆਪੀ ਹੋ ਜਾਣੀ ਹੈ ਪ੍ਰਸਾਦ ਸਿੰਘ ਕਹਿਣ ਵਿੱਚ ਆ ਜਾਂਦਾ ਵੀ ਮੇਰੇ ਕੋਲ ਤਾਂ ਮਰਨ ਦੀ ਵਿਹਲ ਨਹੀਂ ਪ੍ਰਸਾਦ ਸਿੰਘ ਕਿੱਡੇ ਵੱਡੇ ਭਾਗ ਨੇ ਆਪ ਜੀ ਦੇ ਹਰ ਇੱਕ ਇਨਸਾਨ ਕੋਲ ਅੱਜ ਧੰਦੇ ਬਹੁਤ ਨੇ ਅਤੇ ਕੰਮ ਸਾਧ ਸੰਗਤ ਬਹੁਤ ਜ਼ਿਆਦਾ ਨੇ ਅਤੇ ਸਮਾਂ ਬੜਾ ਥੋੜ੍ਹਾ ਭਾਵੇਂ ਕੋਈ ਵੀ ਹੈ ਜਦੋਂ ਦੁਨੀਆ 'ਤੇ ਆਪਾਂ ਆਏ ਸੀ ਛੋਟੀ ਜਿਹੀ ਉਮਰ ਸੀ ਹਰ ਇੱਕ ਇਨਸਾਨ ਦੀ ਜਦੋਂ ਆਪਣੀ ਸੁਰਤ ਸੰਭਲੀ ਕੀ ਵੇਖਿਆ ਆਪਣੇ ਮਾਤਾ ਪਿਤਾ ਸਾਥੋਂ ਵੱਡੇ ਭੈਣ ਭਰਾ ਚਾਚੇ ਤਾਏ ਸਭ ਕੰਮ ਕਰ ਰਹੇ ਸੀ ਭਾਵ ਕਹਿਣ ਤੋਂ ਬੰਦਾ ਆਇਆ ਅਤੇ ਆਉਣ ਤੋਂ ਪਹਿਲਾਂ ਕੰਮ ਦੁਨੀਆ 'ਤੇ ਪਹੁੰਚ ਚੁੱਕੇ ਸੀ ਅਤੇ ਫਿਰ ਮਹਾਰਾਜ ਨੇ ਕਿਰਪਾ ਕੀਤੀ ਜ਼ਿੰਦਗੀ ਲੰਘਾਤੀ 50-60-70 ਸਾਲ ਬੜੇ ਧੰਦੇ ਕੀਤੇ ਬੜੇ ਧੰਦੇ ਕੀਤੇ ਬੜੇ ਧੰਦੇ ਕੀਤੇ ਆਉਣ ਤੋਂ ਪਹਿਲਾਂ ਧੰਦੇ ਸੰਸਾਰ 'ਤੇ ਸੀ ਅਤੇ ਜਦੋਂ ਚੱਲੇ ਜਾਣਾ ਧੰਦੇ ਇੱਥੇ ਹੀ ਰਹਿ ਜਾਣੇ ਨੇ ਆਖੋ ਸਤਨਾਮ ਪਰ ਆਹ ਜਿਹੜਾ ਸਮਾਂ ਸਫਲਾ ਕਰ ਰਹੇ ਹੋ ਭਾਈ ਉਮਰ ਉਹਾ ਵਿੱਚ ਲੇਖੇ ਦੇ ਜਿਹੜੀ ਯਾਦ ਸਾਈਂ ਦੀ ਗੁਜ਼ਰੇ 'ਤੇ ਪੈਂਦੀ ਸਾਈ ਘੜੀ ਸੁਲੱਖਣੀ ਸਹੁ ਨਾਲ ਵਿਹਾਵੈ ਇਹ ਜਿਹੜਾ ਸਮਾਂ ਪਲ ਪਲ ਮਿੰਟ ਮਿੰਟ ਸੈਕਿੰਟ ਸੈਕਿੰਟ ਤੁਸੀਂ ਗੁਰੂ ਬਾਬਾ ਜੀ ਦੀ ਨਿੱਘੀ ਗੋਦ ਵਿੱਚ ਬੈਠ ਕੇ ਬਤੀਤ ਕਰਦੇ ਹੋ ਇਹ ਪਲ ਪਲ ਦਾ ਲੇਖਾ ਘੜੀ ਘੜੀ ਦਾ ਲੇਖਾ ਦਰਗਾਹ ਵਿੱਚ ਮਿਲੇਗਾ ਬਿਲਕੁਲ ਮਿਲੇਗਾ ਇਹ ਦੁਨੀਆ 'ਤੇ ਧੰਦੇ ਸਾਧ ਸੰਗਤ ਨਾ ਕਿਸੇ ਨੇ ਮੁਕਾਏ ਨੇ ਅਤੇ ਨਾ ਮੁੱਕਣੇ ਨੇ ਇੱਕ ਗੱਲ ਯਾਦ ਰੱਖ ਲਿਓ ਕੋਈ 50 ਸਾਲ ਲਾ ਲਿਓ ਕੋਈ 60 ਸਾਲ ਲਾ ਲਿਓ 70 ਲਾ ਲਿਓ 90 ਲਾ ਲਿਓ 100 ਲਾ ਲਿਓ ਧੰਦੇ ਕਰਦੇ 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 ਸਾਰ ਸੰਗਤ ਇਨਸਾਨ ਨੇ ਮੁੱਕ ਜਾਣਾ ਪਰ ਧੰਦਿਆਂ ਨੇ ਨਹੀਂ ਮੁੱਕਣਾ ਇਹਨਾਂ ਨੇ ਉਹ ਤੇਰੇ ਕੰਮ ਧੰਦਿਆਂ ਨਹੀਂ ਮੁੱਕਣਾ ਤੂੰ ਮੁੱਕ ਜਾਣਾ ਤੂੰ ਮੁੱਕ ਜਾਣਾ ਤੇਰੇ ਕੰਮ ਧੰਦਿਆਂ ਨੇ ਜਾਣਾ ਤੂੰ ਮੁੱਕ ਜਾਣਾ ਤੇ ਤੇਰੇ ਕੰਮ ਧੰਦਿਆਂ ਨੀ ਤੂੰ ਮੁੱਕ ਜਾਣਾ ਤੂੰ ਮੁੱਕ ਜਾ ਤੂੰ ਮੁੱਕ ਜਾਣਾ ਤੂੰ ਮੁੱਕ ਜਾਣਾ ਕੰਮ ਧੰਦਿਆਂ ਨੀ ਮੁੱਕਣਾ ਤੂੰ ਮੁੱਕ ਜਾਣਾ ਤੂੰ ਮੁੱਕ ਜਾਣਾ ਕੰਮ ਧੰਦਿਆਂ ਨੀ ਜਾਣਾ ਤੂੰ ਮੁੱਕ ਜਾਣਾ ਤੇਰੇ ਕੰਮ
ਪਾਪਾਂ ਮੁੱਕ ਜਾਣਾ ਪਰ ਧੰਦੇ ਨਹੀਂ ਮੁੱਕਣੇ ਸਾਧ ਸੰਗਤ। ਧਿਆਨ ਦੇਣਾ ਜ਼ਰਾ, ਆਓ ਥੋੜ੍ਹਾ ਸਮਾਂ ਵਿਚਾਰ ਦੇ ਨਾਲ ਜੁੜੀਏ। ਸਾਧ ਸੰਗਤ, ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਸੁਭਾਗ ਸਮਾਂ ਬਖਸ਼ਿਆ। ਸੋ ਆਓ, ਦੋ ਦਿਨ ਆਪ ਜੀ ਨੇ ਗੁਰ ਇਤਿਹਾਸ ਸਾਖੀ ਪ੍ਰਮਾਣ ਸਰਵਣ ਕਰਕੇ ਲੰਘਾਏ ਨੇ। ਅੱਜ ਦਾ ਜਿਹੜਾ ਸਮਾਂ ਹੈ, ਅੱਜ ਦਾ ਜੋ ਆਪਣਾ ਸਬਜੈਕਟ ਹੈ, ਅੱਜ ਦਾ ਜੋ ਵਿਸ਼ਾ ਹੈ, ਥੋੜ੍ਹਾ ਇਸ ਗੱਲ 'ਤੇ ਵਿਚਾਰ ਕਰੀਏ ਕਿ ਜਿਹੜੀ ਅੱਜ ਸਾਡੀ ਸਮਾਜ ਨੂੰ, ਸਾਡੇ ਕੌਮ ਨੂੰ ਜਿਨ੍ਹਾਂ ਗੱਲਾਂ ਦੀ ਲੋੜ ਹੈ, ਉਹਨਾਂ ਨੂੰ ਥੋੜ੍ਹਾ ਖੋਲ੍ਹੀਏ। ਅੱਜ ਦੇ ਪ੍ਰਚਾਰਕ, ਅੱਜ ਦੇ ਵਿਦਵਾਨ, ਸਾਧੂ ਸੰਤ ਮਹਾਂਪੁਰਖ ਰਾਗੀ ਢਾਡੀ ਵਿਦਵਾਨ ਬੁਲਾਰੇ, ਤੁਸੀਂ ਤਕਰੀਬਨ ਸਭ ਸੰਗਤਾਂ ਸਿਆਣੇ ਹੋ, ਬੜੇ ਦੀਵਾਨ ਅਟੈਂਡ ਕਰਦੇ ਹੋ, ਬੜੇ ਧਾਰਮਿਕ ਸਮਾਗਮ ਸੁਣਦੇ ਹੋ, ਸਾਰੇ ਅੱਜ ਇਸ ਗੱਲ ਦੇ ਪਿੱਛੇ ਨੇ ਕਿ ਵੀ ਸਾਡੀ ਸਿੱਖੀ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਕਈ ਕਹਿਣਗੇ ਜੀ ਪ੍ਰਚਾਰ ਨਹੀਂ ਹੈ, ਖਿਮਾ ਕਰ ਦੇਣਾ, ਅੱਜ ਦੇ ਯੁੱਗ ਵਿੱਚ ਜੇ ਪ੍ਰਚਾਰ ਨਹੀਂ ਤਾਂ ਮੈਂ ਆਪਣੇ ਮਾਇੰਡ ਦੇ ਮੁਤਾਬਕ, ਜਿਵੇਂ ਆਪਾਂ ਕਹਿੰਦੇ, ਮੈਂ ਆਪਣੇ ਤੌਰ 'ਤੇ ਇਹ ਗੱਲ ਦੀ ਸ਼ਨਾਖਤ ਦਿੰਦਾ ਵੀ ਜੇ ਅੱਜ ਦੇ ਯੁੱਗ ਵਿੱਚ ਪ੍ਰਚਾਰ ਨਹੀਂ ਹੋ ਰਿਹਾ ਤਾਂ ਕਦੇ ਹੋ ਹੀ ਨਹੀਂ ਸਕਦਾ। ਖੋ ਸਦਨਾ, ਕਿਉਂ? ਸਮਾਂ ਸੀ ਕੋਈ ਸਾਰ ਸੰਗਤ, ਇੱਕ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੁੰਦਾ ਸੀ, ਅਤੇ ਆਪਣੇ ਇਲਾਕੇ ਦਾ ਤਾਂ ਥੋੜ੍ਹਾ ਫਰਕ ਆ, ਉੱਧਰ ਡਿਸਟ੍ਰਿਕਟ ਮਾਨਸਾ ਬਠਿੰਡਾ ਵੱਲ ਤਕਰੀਬਨ 5-7 ਸਾਲ ਹੋਏ ਨੇ ਵੀ ਜਦ ਤੋਂ ਲੈ ਕੇ ਸਾਰੇ ਪਿੰਡਾਂ ਵਿੱਚ ਗੁਰਦੁਆਰੇ ਹੋਏ ਨੇ, ਨਹੀਂ ਕਈ ਕਈ ਪਿੰਡ, ਇੱਕ ਪਿੰਡ ਗੁਰਦੁਆਰਾ ਸਾਹਿਬ ਆ ਗਿਆ, 3-3 ਪਿੰਡ ਤੱਕ ਜਾ ਕੇ ਗੁਰਦੁਆਰਾ ਨਹੀਂ ਸੀ ਹੁੰਦਾ। ਕਈ ਪਿੰਡਾਂ ਦੇ ਵਿੱਚ ਅਸੀਂ ਆਪ ਆਪਣੇ ਹੱਥਾਂ ਨਾਲ ਗੁਰਦੁਆਰਾ ਸਾਹਿਬ ਦੀ ਨੀਂਹ ਸੰਗਤਾਂ ਦੇ ਸਹਿਯੋਗ ਨਾਲ ਰੱਖ ਕੇ ਆਏ ਹਾਂ। ਧਿਆਨ ਦੇਣਾ ਜ਼ਰਾ, ਜਦੋਂ ਗੁਰਦੁਆਰਿਆਂ ਦੀ ਬਹੁਤ ਜ਼ਿਆਦਾ ਕਮੀ ਸੀ, ਉਦੋਂ ਸਾਡੀ ਸਿੱਖੀ ਚੜ੍ਹਦੀ ਕਲਾ ਵਿੱਚ ਸੀ। ਅੱਜ ਸਾਰ ਸੰਗਤ, ਪਿੰਡ 1 ਅਤੇ ਗੁਰਦੁਆਰੇ 5, ਸਿੱਖੀ ਨੂੰ ਕਹਿੰਦੇ ਪਤਾ ਨਹੀਂ ਕੀ ਹੋ ਗਿਆ। ਬਹੁਤ ਕਹਿੰਦੇ ਨੇ ਪ੍ਰਚਾਰ ਨਹੀਂ, ਖਿਮਾ ਕਰ ਦੇਣਾ, ਉਹ ਕੋਈ ਸਮਾਂ ਸੀ। ਸੱਚਖੰਡ ਵਾਸੀ ਰਾਜਾ ਯੋਗੀ ਬ੍ਰਹਮ ਗਿਆਨੀ ਸ਼੍ਰੀਮਾਨ ਸੰਤ ਮਹਾਰਾਜ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਰਾਜ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ, ਆਪਣਾ ਗੁਆਂਢ ਹੈ। ਅਤੇ ਸਾਰ ਸੰਗਤ, ਜਿਹੜੇ ਇੱਕ ਦਿਨ ਦੇ ਵਿੱਚ ਇੱਕ ਦੀਵਾਨ ਅਟੈਂਡ ਕਰਿਆ ਕਰਦੇ ਸੀ, ਧਿਆਨ ਦੇਣਾ ਜ਼ਰਾ, ਸਾਰੀ ਸੰਗਤ ਨੇ ਇੱਕ ਦਿਨ ਦੇ ਵਿੱਚ ਇੱਕ ਦੀਵਾਨ ਲਾਇਆ ਕਰਦੇ ਸੀ। ਉਦੋਂ ਯੁੱਗ ਹੀ ਐਸਾ ਸੀ, ਕਦੇ ਪੈਦਲ ਜਾਣਾ, ਕਦੇ ਕਿਸੇ ਨੂੰ ਮਹਾਰਾਜ ਨੂੰ ਲੈ ਜਾਣਾ ਕਿਸੇ ਗੱਡੇ 'ਤੇ ਬਿਠਾ ਕੇ, ਫਿਰ ਸੰਗਤਾਂ ਨੇ ਸਮਾਂ ਆਉਣ 'ਤੇ ਰਿਕਸ਼ੇ 'ਤੇ ਲਿਜਾਣਾ ਸ਼ੁਰੂ ਕੀਤਾ ਮਹਾਰਾਜ ਨੂੰ, ਫਿਰ ਕਿਸੇ ਪ੍ਰੇਮੀਆਂ ਨੇ ਮਹਾਰਾਜ ਨੂੰ ਘੋੜੀ ਲੈ ਕੇ ਦਿੱਤੀ, ਮਹਾਰਾਜ ਤੁਸੀਂ ਘੋੜੀ 'ਤੇ ਜਾਇਆ ਕਰੋ ਦੀਵਾਨ ਲਾਉਣ ਵਾਸਤੇ। ਮਹਾਰਾਜ ਘੋੜੀ 'ਤੇ ਜਾਂਦੇ ਰਹੇ। ਗੱਲ ਮਕਾਓ, ਸਮਝਣ ਦੀ ਕੋਸ਼ਿਸ਼ ਕਰੋ ਕਿ ਇੱਕ ਮਹਾਂਪੁਰਖ ਇੱਕ ਦਿਨ ਦੇ ਵਿੱਚ ਇੱਕ ਦੀਵਾਨ ਲਾਇਆ ਕਰਦੇ ਸੀ, ਉਦੋਂ ਸਾਰ ਸੰਗਤ ਸਾਡੀ ਸਿੱਖੀ ਚੜ੍ਹਦੀ ਕਲਾ 'ਚ ਸੀ। ਪਰ ਅੱਜ ਇੱਕ ਜਥਾ ਹੈ, ਇੱਕ ਸਾਧੂ ਮਹਾਂਪੁਰਖ ਹੈ, ਬਹੁਤਾ ਦੂਰ ਨਾ ਜਾਓ, ਤੁਸੀਂ ਆਪਣੇ ਜਥੇ 'ਤੇ ਸਾਡੇ 'ਤੇ ਗੱਲ ਲਿਆਓ। ਆਨੰਦ ਖਾਲਸਾ ਜਥਾ, ਸੰਤ ਮਹਾਰਾਜ ਜੀ ਦੀ ਕਿਰਪਾ ਦਾ ਸਦਕਾ, ਸਤਿਗੁਰਾਂ ਦੀ ਕਿਰਪਾ ਦਾ ਸਦਕਾ, ਜੇ ਬਹੁਤੇ ਤਾਂ ਨਹੀਂ, ਜਦੋਂ ਗੁਰਪੁਰਬਾਂ ਦੇ ਦਿਹਾੜੇ ਚੱਲਦੇ ਨੇ, ਅਸੀਂ ਆਪ ਖੁਦ 3-3 ਦੀਵਾਨ ਇੱਕ ਦਿਨ ਦੇ ਵਿੱਚ ਅਟੈਂਡ ਕਰਦੇ ਹਾਂ, 3-3, ਸੁਬਾਹ ਦਾ, ਦੁਪਹਿਰ ਦਾ, ਸ਼ਾਮ ਦਾ, ਨਹੀਂ 2-2 ਤਾਂ ਹਰ ਰੋਜ਼ ਚੱਲਦੇ ਨੇ। ਕੱਲ੍ਹ ਦਾ ਦਿਨ ਜਿਹੜਾ ਲੰਘਿਆ, ਆਪ ਜੀ ਨੂੰ ਕੱਲ੍ਹ ਵੀ ਬੇਨਤੀ ਕੀਤੀ ਸੀ, ਸਵੇਰ ਦਾ ਦੀਵਾਨ ਪਿੰਡ ਕੋਟੜਾ ਨੇੜੇ ਭੀਖੀ ਡਿਸਟ੍ਰਿਕਟ ਮਾਨਸਾ ਦੇ ਵਿੱਚ, ਦੁਪਹਿਰ ਦਾ ਆਪ ਜੀ ਦੇ ਕੋਲ, ਅਤੇ ਰਾਤ ਦਾ ਪਿੰਡ ਬੌੜਹਾਈ ਕਲਾਂ ਗੁਰਦੁਆਰਾ ਰੋੜੀ ਸਾਹਿਬ। ਅੱਜ ਆਪ ਜੀ ਕੋਲ ਆਉਣ ਤੋਂ ਪਹਿਲਾਂ ਗੁਰਦੁਆਰਾ ਕਿਰਪਾਲ ਸਰ ਸਾਹਿਬ ਮੋਹਾਲੀ ਕਲਾਂ, ਅਤੇ ਸਾਰ ਸੰਗਤ ਹੁਣ ਆਪ ਜੀ ਦੇ ਕੋਲ। ਧਿਆਨ ਦੇਣਾ, ਇੱਕ ਜਥਾ 2-2, 3-3 ਦੀਵਾਨ ਅਟੈਂਡ ਕਰ ਰਿਹਾ, ਚਲੋ 3 ਵੀ ਛੱਡੋ, 2 'ਤੇ ਲਿਆਓ ਗੱਲ, ਇੱਕ ਸਾਧੂ ਸੰਤ ਇੱਕ ਜਥਾ 2 ਦੀਵਾਨ ਇੱਕ ਦਿਨ ਵਿੱਚ ਲਾ ਰਿਹਾ। ਹੁਣ ਝਾਤੀ ਮਾਰੋ ਵੀ ਆਪਣੇ ਪੰਜਾਬ ਦੇ ਵਿੱਚ ਕਿੰਨੇ ਸੰਤ ਨੇ, ਕਿੰਨੇ ਰਾਗੀ ਨੇ, ਕਿੰਨੇ ਢਾਡੀ ਨੇ, ਕਿੰਨੇ ਪ੍ਰਚਾਰਕ ਨੇ, ਅਤੇ ਕਿੰਨੇ ਬੁਲਾਰੇ ਨੇ, ਅੰਤ ਕੋਈ ਨਹੀਂ। ਅਤੇ ਹੁਣ ਇਹਨੂੰ ਕੈਲਕੂਲੇਸ਼ਨ ਕਰੋ ਵੀ ਜੇ ਇੱਕ ਬੁਲਾਰਾ 2 ਸਟੇਜਾਂ 'ਤੇ ਜਾ ਕੇ ਪ੍ਰਚਾਰ ਕਰ ਰਿਹਾ, ਕਿੰਨੇ ਬੁਲਾਰੇ ਨੇ, ਅਤੇ ਉਹਨਾਂ ਨੂੰ 2 ਨਾਲ ਗੁਣਾ ਕਰ ਲਓ ਵੀ ਕਿੰਨਾ ਪ੍ਰਚਾਰ ਇੱਕ ਦਿਨ ਦੇ ਵਿੱਚ ਹੋ ਗਿਆ। ਅਜੇ ਕਹਿੰਦੇ ਪ੍ਰਚਾਰ ਨਹੀਂ, ਕਿੰਨੇ ਅੱਜ ਪ੍ਰਚਾਰ ਦੇ ਸਾਧਨ ਹੋ ਗਏ। ਕੋਈ ਸਮਾਂ ਸੀ, ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਹਾਰਾਜ, 20ਵੀਂ ਸਦੀ ਦੇ ਅਵਤਾਰ ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤਵਾਣਾ ਸਾਹਿਬ ਵਾਲੇ ਮਹਾਰਾਜ, ਉਦੋਂ ਕੀ ਕਰਨ, ਸੰਗਤਾਂ ਨੇ ਆ ਕੇ ਦਰਸ਼ਨ ਕਰਨੇ, ਨਾ ਕੋਈ ਸਪੀਕਰ ਦਾ ਪ੍ਰਬੰਧ ਹੁੰਦਾ ਸੀ, ਮਹਾਰਾਜ ਨੇ ਉਸੇ ਤਰ੍ਹਾਂ ਮਲਵਈ ਧਾਰਨਾ ਪੜ੍ਹ ਕੇ ਸੰਗਤਾਂ ਨੂੰ ਨਿਹਾਲ ਕਰ ਦੇਣਾ। ਥੋੜ੍ਹੇ ਪ੍ਰਾਣੀ ਹੁੰਦੇ, ਬਹੁਤੇ ਹੁੰਦੇ,
ਹੁਣ ਕਿਤਨੀ ਐਡਵੋ ਅਟੈਚਮੈਂਟ ਹੈ, ਕਿਤਨਾ ਪ੍ਰਚਾਰ ਹੈ, ਕਿਤਨੇ ਅੱਜ ਪ੍ਰਚਾਰ ਦੇ ਸਾਧਨ ਨੇ। ਉਹ ਕੋਈ ਸਮਾਂ ਸੀ ਪੁਰਾਣੇ ਸਮਿਆਂ 'ਚ, ਜੇ ਕੋਈ ਸਾਧੂ ਮਹਾਂਪੁਰਖ ਦੀਵਾਨ 'ਤੇ ਨਹੀਂ ਆਇਆ ਤਾਂ ਦੂਜੇ ਦਿਨ ਸੰਗਤ ਵਾਲੇ ਜਾਂਦੇ, ਤੀਜੇ ਦਿਨ ਆ ਕੇ ਸੰਗਤ ਨੂੰ ਪਤਾ ਲੱਗਦਾ ਸੀ ਵੀ ਸੰਤਾਂ ਨੂੰ ਅੜਿੱਕਾ ਕੀ ਹੋ ਗਿਆ, ਕਿਉਂ ਨਹੀਂ ਆਏ। ਹੁਣ ਇਤਨਾ ਜ਼ਿਆਦਾ ਟੈਕਨੀਕਲ ਯੁੱਗ ਹੈ, ਤਕਨੀਕ ਦਾ ਯੁੱਗ ਹੈ, ਆਪਾਂ ਉੱਥੇ ਬੈਠੇ ਮੋਬਾਈਲ ਘੁਮਾ ਲੈਂਦੇ ਹਾਂ, ਬਾਬਾ ਜੀ ਕਿਉਂ ਨਹੀਂ ਆਏ। ਬਾਬਾ ਜੀ ਕਹਿੰਦੇ ਨੇ ਕੁੰਡੀ ਲੱਗ ਗਈ, ਆਖੋ ਸਤਨਾਮ, ਬਾਬੇ ਦੀ ਕੁੰਡੀ ਲੱਗ, ਮਤਲਬ ਪਤਾ ਤਾਂ ਲੱਗ ਗਿਆ ਨਾ ਸਾਨੂੰ ਵੀ ਕੁੰਡੀ ਲੱਗੀ ਹੈ ਕਿ ਕੁੰਡਾ ਲੱਗਿਆ। ਕਿੰਨੇ ਪ੍ਰਚਾਰ ਦੇ ਅੱਜ ਸਾਧਨ ਨੇ। ਸਮਾਂ ਸੀ ਪੈਦਲ ਜਾਣਾ, ਫਿਰ ਕਿਤੇ ਜਾ ਕੇ ਦੀਵਾਨ ਲਾਉਣਾ, ਪਰ ਹੁਣ ਮਹਾਰਾਜ ਨੇ ਕਿੱਡੀ ਕਿਰਪਾ ਕੀਤੀ, ਪੰਜ ਪੰਜ ਸੱਤ ਸੱਤ ਦਸ ਦਸ ਲੱਖ ਦੀਆਂ ਗੱਡੀਆਂ ਹਰ ਇੱਕ ਪ੍ਰਚਾਰਕ ਕੋਲ ਨੇ। ਕਈਆਂ 'ਤੇ ਤਾਂ ਮਹਾਰਾਜ ਦੀ ਬੜੀ ਕਿਰਪਾ, ਸੱਠ ਸੱਠ ਲੱਖ ਦੀਆਂ ਗੱਡੀਆਂ ਸਾਡੇ ਪ੍ਰਚਾਰਕਾਂ ਕੋਲ ਨੇ। ਪਰ ਸਾਰ ਸੰਗਤ ਇੰਨਾ ਪ੍ਰਚਾਰ ਹੈ, ਇੰਨੇ ਗੁਰਦੁਆਰੇ ਨੇ, ਸਾਡੀ ਸਿੱਖੀ ਨੂੰ ਕਹਿੰਦੇ ਪਤਾ ਨਹੀਂ ਅਜੇ ਵੀ ਕੀ ਹੋ ਗਿਆ। ਹੈ ਵੀ ਇਹ ਗੱਲ 'ਚ ਸ਼ੱਕ ਵੀ ਕੋਈ ਨਹੀਂ, ਜਿੰਨਾ ਹੁਣ ਪ੍ਰਚਾਰ ਹੈ ਅਤੇ ਸਾਰ ਸੰਗਤ ਵਾਹਿਗੁਰੂ ਬਖਸ਼ੇ, ਥਾਂ ਪੁਰ ਥਾਂ ਸਮਾਗਮ, ਥਾਂ ਪੁਰ ਥਾਂ ਦੀਵਾਨ, ਥਾਂ ਪੁਰ ਥਾਂ ਅੰਮ੍ਰਿਤ ਸੰਚਾਰ, ਪਰ ਸਿੱਖੀ ਨੂੰ ਪਤਾ ਨਹੀਂ ਕੀ ਹੋ ਗਿਆ। ਧਿਆਨ ਦੇਣਾ ਜ਼ਰਾ ਕੀ ਹੋਇਆ, ਆਪਾਂ ਇਹੀ ਗੱਲ ਦੀ ਥੋੜ੍ਹੀ ਜਿਹੀ ਵਿਚਾਰ ਗੋਸ਼ਟੀ ਕਰਨੀ ਹੈ। ਜਿਹੜੀਆਂ ਸਾਧ ਸੰਗਤ ਆਪਣੀ ਕੌਮ ਦੇ ਵਿੱਚ ਘਾਟਾਂ ਆ ਗਈਆਂ ਨਾ, ਘਾਟਾਂ ਉਹਨਾਂ ਨੇ ਅਸੀਂ ਪਿੱਛੇ ਕਰਤੇ। ਧਿਆਨ ਦੇਣਾ ਜ਼ਰਾ, ਸਭ ਤੋਂ ਵੱਡੀ ਘਾਟ ਹੈ ਕਿ ਜਿਹੜਾ ਸਾਡੇ ਵਾਲੇ ਲਾਣੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੰਤਕਾਲ ਆਪਦੇ ਨਾਂ ਚੜ੍ਹਾ ਲਿਆ ਸਿੱਖਾਂ ਨੇ, ਸਭ ਤੋਂ ਵੱਡੀ ਘਾਟ ਹੈ ਸਾਡੀ। ਧਿਆਨ ਦੇਣਾ ਜ਼ਰਾ, ਤੁਸੀਂ ਆਮ ਸਟੇਜਾਂ ਤੋਂ ਸੁਣਦੇ ਹੋ, ਜੇ ਨਹੀਂ ਸੁਣਿਆ ਤਾਂ ਫਿਰ ਕਿਤੇ ਸੁਣ ਲਿਓ। ਸਾਡੇ ਪ੍ਰਚਾਰਕ ਬੋਲਦੇ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ 11ਵੇਂ ਗੁਰੂ, ਇਹ 'ਚ ਸ਼ੱਕ ਵੀ ਕੋਈ ਨਹੀਂ। ਆਈ ਐਮ ਐਗਰੀ, ਬਿਲਕੁਲ ਸਹਿਮਤ ਹਾਂ, ਬਿਲਕੁਲ 11ਵੇਂ ਗੁਰੂ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਫਰਕ ਕੀ ਹੈ, ਹੈਗੇ ਵੀ 11ਵੇਂ ਗੁਰੂ, ਇਹ 'ਚ ਸ਼ੱਕ ਵੀ ਕੋਈ ਨਹੀਂ, ਪ੍ਰਚਾਰਕ ਬੋਲਦੇ ਨੇ, ਸਮਝ ਲੈਣਾ। ਬਹੁਤੀ ਦੂਰ ਨਾ ਜਾਓ, ਹੁਣ ਆਪਾਂ ਜਿਤਨੀ ਸੰਗਤ ਹੈ, ਚਲੋ 1000 ਪ੍ਰਾਣੀ ਦਾ ਇਕੱਠ ਲਾ ਲਓ, ਹੁਣ ਦਾ ਪ੍ਰਮਾਣ, ਦਾ ਇਗਜ਼ੈਂਪਲ, ਉਦਾਹਰਨ ਸਮਝੋ ਜ਼ਰਾ। 1000 ਪ੍ਰਾਣੀ ਹੈ ਹੁਣ ਆਪਣੇ ਕੋਲ, ਜਿਹਦੇ ਵਿੱਚੋਂ 200 ਮੁਸਲਮਾਨ ਹੋਵੇ ਅਤੇ 200 ਹੋਵੇ ਹਿੰਦੂ, ਸਮਝ ਲੈਣਾ ਜ਼ਰਾ। 400 ਨਿਕਲ ਗਿਆ ਅਤੇ 600 ਹੋਵੇ ਸਿੱਖ। ਸਾਡੇ ਪ੍ਰਚਾਰਕ ਨੇ ਬੋਲ ਦਿੱਤਾ ਮੇਰੇ ਵਰਗੇ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਿੱਖਾਂ ਦੇ 11ਵੇਂ ਗੁਰੂ। ਜਵਾਬ ਦਿਓ ਸਰ ਸੰਗਤ ਜੀ, ਫਿਰ ਹਿੰਦੂ ਅਤੇ ਮੁਸਲਮਾਨ ਦੇ ਮਨ 'ਤੇ ਸੱਟ ਵੱਜੂਗੀ ਕਿ ਨਹੀਂ ਵੱਜੂਗੀ? ਗੁਰੂ ਸਿੱਖਾਂ ਦਾ ਅਸੀਂ ਕੀ ਮੱਕੀ ਲੈਣ ਜਾਣੀ ਇਹਨਾਂ ਕੋਲ ਬਈ? ਜੇ ਕਿਤੇ ਗੁਰਦੁਆਰੇ, ਪਹਿਲੀ ਤਾਂ ਗੱਲ ਭੁੱਲ ਕੇ ਸਾਡੇ ਹਿੰਦੂ ਲੋਕ ਆਉਂਦੇ ਨਹੀਂ, ਤੁਹਾਨੂੰ ਪਤਾ ਵੀ ਸਿੱਖਾਂ ਤੋਂ ਵੀ ਡਰਦੇ ਨੇ ਵਿਚਾਰੇ, ਅਤੇ ਜੇ ਕਿਤੇ ਆ ਗਏ ਫਿਰ ਸਾਡੇ ਵਾਲੇ ਲਾਣੇ ਨੇ ਨਾ ਦੂਜੇ ਨੂੰ ਕੂਹਣੀ ਮਾਰ ਕੇ ਪੁੱਛਣਾ, ਜਰਨੈਲ ਸਿਆਂ ਅੱਗੇ ਤਾਂ ਕਦੇ ਦੇਖਿਆ ਨਹੀਂ, ਅੱਜ ਕਿਸ਼ੋਰੀ ਲਾਲ ਕਿੱਧਰ ਤੁਰਿਆ ਫਿਰਦਾ? ਕਿਉਂ ਕਿਸ਼ੋਰੀ ਲਾਲ ਜੇ ਗੁਰਦੁਆਰੇ ਹੋ ਜੇ ਉਹਦੇ ਤਾਂ ਫੜੀ ਨਿਕਲਦੀ ਹੈ? ਕਹਿੰਦੇ ਹਿੰਦੂ ਗੁਰਦੁਆਰੇ ਆ ਗਿਆ ਤਾਂ ਕਿਉਂ ਆ ਗਿਆ, ਜੇ ਕਿਤੇ ਮੁਸਲਮਾਨ ਆ ਗਿਆ। ਪਰ ਪਹਿਲੀ ਗੱਲ ਤਾਂ ਮਹਾਰਾਜ ਦੀ ਕਿਰਪਾ ਹੈ, ਇਹ ਤਾਂ ਆਪਣੇ ਵਾਲਾ ਹੀ ਲਾਣਾ ਹੈ ਵੀ ਜਿੱਧਰ ਨੂੰ ਤੁਰ ਪਿਆ ਤਾਂ ਤੁਰ ਪਏ ਸਾਰੇ, ਕੋਈ ਨਹੀਂ ਦੇਖਦਾ, ਫਿਰ ਬਾਬੇ ਨਾਨਕ ਦੇ ਦਰ ਨੂੰ ਸਭ ਛੱਡ ਦਿੰਦੇ ਆਪਾਂ। ਪਰ ਕੁਰਬਾਨ ਜਾਈਏ ਸਾਡੇ ਮੁਸਲਮਾਨ ਵੀਰਾਂ ਦੇ, ਜਿੱਥੇ ਹਜ਼ਰਤ ਮੁਹੰਮਦ ਸਾਹਿਬ ਨੇ ਬੰਨ ਤੇ, ਉਹ ਅਜੇ ਵੀ ਉੱਥੇ ਹੀ ਖੜ੍ਹੇ ਨੇ, ਮਸੀਤ ਤੋਂ ਬਿਨਾਂ ਕਿਤੇ ਜਾਂਦੇ ਹੀ ਨਹੀਂ। ਪਰ ਜੇ ਕਿਤੇ ਕਈ ਵਾਰੀ ਹੁੰਦਾ ਸਮਾਜਿਕ ਰਿਸ਼ਤਾ, ਆਪਾਂ ਕਿਸੇ ਪ੍ਰੇਮ ਹੈ, ਦੋਸਤ ਮਿੱਤਰ ਹੈ ਕੋਈ ਆਪਣਾ, ਆਪਣੇ ਖੁਸ਼ੀ ਗਮੀ ਹੈ, ਪ੍ਰੋਗਰਾਮ ਹੈ, ਆਪਾਂ ਨੇ ਬੁਲਾ ਲਿਆ, ਜੇ ਕਿਤੇ ਕੋਈ ਮੁਸਲਮਾਨ ਵੀਰ ਆ ਗਿਆ, ਫਿਰ ਸਾਡੇ ਵਾਲੇ ਸਿੱਖ ਕਹਿਣਗੇ ਆ ਕਿੱਧਰ ਤੁਰਿਆ ਫਿਰਦਾ, ਅੱਗੇ ਤਾਂ ਕਦੇ ਦੇਖਿਆ ਨਹੀਂ। ਕਿਉਂ ਬਈ? ਸਾਰ ਸੰਗਤ ਧਿਆਨ ਦੇਣਾ ਜ਼ਰਾ, ਗੁਰੂ ਹੁੰਦਾ ਕੌਣ ਹੈ? ਜਿਹੜਾ ਗਿਆਨ ਦੇਵੇ ਉਹਨੂੰ ਗੁਰੂ ਕਹਿੰਦੇ ਨੇ। ਫਿਰ ਹੁਣ ਥੋੜ੍ਹਾ ਜਿਹਾ ਪੁੱਛ ਲਈਏ ਆਪਾਂ ਸਤਿਗੁਰਾਂ ਤੋਂ ਵੀ ਕੀ ਗਿਆਨ ਹੈ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਇਕੱਲੇ ਸਿੱਖਾਂ ਨੂੰ ਦਿੱਤਾ, ਜਿਹੜਾ ਆਪਾਂ ਠੇਕਾ ਲਈ ਬੈਠੇ ਹਾਂ ਮਹਾਰਾਜ ਦਾ? ਕਰੋ ਵਿਚਾਰ, ਜੇ ਗੁਰੂ ਨਾਨਕ ਦੇ ਦਰ 'ਤੇ ਚੱਲ ਕੇ ਇਹ ਹਿੰਦੂ ਆ ਗਿਆ, ਉਹਨੂੰ ਮੋੜ ਦਿੱਤਾ ਮਹਾਰਾਜ ਨੇ? ਸਵਾਲ ਹੀ ਨਹੀਂ ਪੈਦਾ ਹੁੰਦਾ। ਗੁਰੂ ਨਾਨਕ ਦੇ ਦਰ ਨੇ ਕਿਸੇ ਦੀਨ ਧਰਮ ਮਜ਼ਹਬ ਨੂੰ ਮਾੜਾ ਨਹੀਂ ਆਖਿਆ, ਕਿਸੇ ਨੂੰ ਨਹੀਂ ਆਖਿਆ ਤੂੰ ਆਪਣਾ ਦੀਨ ਧਰਮ ਮਜ਼ਹਬ ਛੱਡ ਕੇ ਸਾਡੇ ਵਿੱਚ ਐਂਟਰ ਹੋ ਜਾ। ਧਿਆਨ ਦੇਣਾ ਜ਼ਰਾ, ਗੁਰੂ ਨਾਨਕ ਦੇ ਮਹਾਰਾਜ ਦੀ ਲੜਾਈ ਸੀ ਕਿ ਮੈਂ ਜਨੇਊ ਪਾਉਣਾ ਨਹੀਂ, ਗੁਰੂ ਅੰਗਦ ਦੇ ਮਹਾਰਾਜ ਦੀ ਲੜਾਈ ਸੀ ਵੀ ਮੈਂ ਜਨੇਊ ਲੈਣ ਨਹੀਂ ਦੇਣਾ। ਆਖੋ ਸਤਨਾਮ, ਕੀ ਸਮਝੋਗੇ? ਜੋਤ ਉਹੀ ਹੈ, ਪਹਿਲੀ ਜੋਤ ਵਿੱਚ ਤਾਂ ਕਹਿੰਦੇ ਅਸੀਂ ਜਨੇਊ ਨਹੀਂ ਪਾਉਣਾ, ਨੌਵੀਂ ਜੋਤ ਵਿੱਚ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਜਨੇਊ ਲੈਂਦੇ ਸੀ ਉਹਨਾਂ ਦੇ ਕਰਕੇ, ਉਹਨਾਂ ਦੀ ਰਾਖੀ ਕਰਕੇ। ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਕੱਲੂ ਮਾਹੇ ਵੱਢ, ਕਿੱਡਾ ਵੱਡਾ ਸ਼ਾਕਾ ਕੀਤਾ ਕਲਯੁੱਗ ਦੇ ਵਿੱਚ ਜੰਜੂਆਂ ਦੀ ਰਾਖੀ ਵਾਸਤੇ।
ਕੀ ਸਮਝੋਗੇ? ਕਈ ਕਹਿਣਗੇ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਮੁਸਲਮਾਨਾਂ ਨਾਲ ਵੈਰ ਸੀ, ਖਿਮਾ ਕਰ ਦੇਣਾ, ਬਿਲਕੁਲ ਗਲਤ ਫਹਿਮੀ ਹੈ। ਜੇ ਮੁਸਲਮਾਨਾਂ ਦੇ ਨਾਲ ਵੈਰ ਸੀ ਪਿਆਰਿਓ, ਤਾਂ ਭਾਈ ਗਨੀ ਖਾਂ ਅਤੇ ਨਵੀ ਖਾਂ ਮਹਾਰਾਜ ਦਸਵੇਂ ਪਾਤਸ਼ਾਹ ਨੂੰ ਪਲੰਘੇ 'ਤੇ ਬਿਠਾ ਕੇ ਉੱਚ ਦਾ ਪੀਰ ਬਣਾ ਕੇ ਲਈ ਤੁਰੇ ਫਿਰਦੇ ਸੀ, ਉਹ ਕਿਹੜਾ ਮੁਸਲਮਾਨ ਨਹੀਂ ਸੀ ਭਾਈ? ਰੋਪੜ ਦੇ ਨਾਲ ਹੈ ਕੋਟਲਾ ਨਿਹੰਗ ਖਾਂ ਪਿੰਡ, ਨਿਹੰਗ ਖਾਂ ਪਠਾਣ ਹੋਇਆ, ਉਹ ਵੀ ਤਾਂ ਮੁਸਲਮਾਨ ਸੀ। ਜਦੋਂ ਬਾਜਾਂ ਵਾਲੇ ਸਤਿਗੁਰਾਂ ਨੂੰ ਘੇਰਾ ਪਿਆ ਇੱਕ ਕਮਰੇ ਵਿੱਚ, ਆਪਣੀ ਲੜਕੀ ਨੂੰ ਮੁਮਤਾਜ ਨੂੰ ਅੰਦਰ ਭੇਜ ਦਿੱਤਾ ਸੀ, ਨਾਲ ਸਿੰਘ ਸੀ ਅਤੇ ਨਾਲ ਬਾਜਾਂ ਵਾਲੇ ਸੀ। ਜਦੋਂ ਜਰਨੈਲ ਆਇਆ ਫੌਜ ਦਾ, ਉਹਨੂੰ ਕਹਿੰਦਾ ਵੀ ਇੱਧਰ ਨਾ ਜਾਈ। ਕਹਿੰਦਾ ਕੀ ਗੱਲ? ਕਹਿੰਦਾ ਇੱਧਰ ਮੇਰੀ ਲੜਕੀ ਅਤੇ ਮੇਰਾ ਜਵਾਈ ਪਏ ਨੇ। ਆਖੋ ਸਤਨਾਮ। ਉਹ ਵੀ ਤਾਂ ਪਠਾਣ ਸੀ, ਮੁਸਲਮਾਨ ਸੀ, ਜਿਹੜਾ ਬਾਜਾਂ ਵਾਲੇ ਨੂੰ ਜਮਾਈ ਦਾ ਦਰਜਾ ਦੇ ਫਿਰਿਆ ਸੀ, ਉਹ ਵੀ ਤਾਂ ਪਠਾਣ ਸੀ। ਕਹਿੰਦੇ ਮੁਸਲਮਾਨ ਗੁਰਦੁਆਰੇ ਆ ਗਿਆ ਕਿਉਂ? ਕਿੱਡੀਆਂ ਘਾਟਾਂ ਸਾਡੀ ਕੌਮ ਵਿੱਚ ਪੈ ਗਈਆਂ। ਸਾਧ ਸੰਗਤ, ਗੁਰੂ ਨਾਨਕ ਦੇ ਮਹਾਰਾਜ ਦੇ ਸਮੇਂ ਭਾਈ ਮਰਦਾਨਾ ਜੀ, ਧਿਆਨ ਦੇਣਾ, 58 ਸਾਲ ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇ ਮਹਾਰਾਜ ਦੇ ਨਾਲ ਸੇਵਾ ਕੀਤੀ। 58 ਸਾਲ ਜ਼ਿੰਦਗੀ ਉਹ ਲਾਤੀ। ਉਦੋਂ ਵੀ ਲੋਕ ਕਹਿੰਦੇ ਸੀ, ਕਿਉਂਕਿ ਜਦੋਂ ਤੱਕ ਗਿਆਨ ਨਾ ਹੋਵੇ ਆਪਾਂ ਵੀ ਕਹਿੰਦੇ ਹਾਂ, ਸਾਰੇ ਹੀ ਕਹਿਣਗੇ। ਵੇਖਣ ਵਾਲਿਆਂ ਕਿਹਾ ਹੈਰਾਨ ਹੋ ਕੇ ਇੱਕ ਹਿੰਦੂ ਅਤੇ ਇੱਕ ਮੁਸਲਮਾਨ ਜਾਂਦਾ। ਉਦੋਂ ਵੀ ਕਹਿੰਦੇ ਸੀ, ਕਹਿੰਦੇ ਉਲਟੀ ਗੰਗਾ ਪਹੋਏ ਨੂੰ ਵਗੀ ਜਾਂਦੀ ਹੈ, ਇੱਕ ਮੁਸਲਮਾਨ ਮਰਾਸ਼ੀ ਹੈ ਮਰਦਾਨਾ, ਦੂਜਾ ਬਾਬਾ ਨਾਨਕ ਹੈ ਹਿੰਦੂ, ਇਹ ਕੀ ਕੰਮ ਬਣਿਆ? ਵੇਖਣ ਵਾਲਿਆਂ ਕਿਹਾ ਹੈਰਾਨ ਹੋ ਕੇ, ਨਹੀਂ ਨਹੀਂ ਇਹ ਤਾਂ ਇੱਕ ਅੱਲਾ ਅਤੇ ਇੱਕ ਭਗਵਾਨ ਜਾਂਦਾ, ਦੇਣ ਵਾਸਤੇ ਗਿਆਨ ਮਨੁੱਖਤਾ ਨੂੰ ਇੱਕ ਗੀਤਾ ਅਤੇ ਇੱਕ ਕੁਰਾਨ ਜਾਂਦਾ, ਇਹਨਾਂ ਛੱਡੇ ਘਰ ਵਾਰ ਜਹਾਨ ਪਿੱਛੇ, ਅੱਜ ਇਹਨਾਂ ਪਿੱਛੇ ਸਾਰਾ ਜਹਾਨ ਜਾਂਦਾ, ਕਹਿੰਦੇ ਸੀ ਲੋਕ ਉਦੋਂ ਵੀ। ਧਿਆਨ ਦੇਣਾ ਜ਼ਰਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਗਿਆਨ ਕਿਹਨੂੰ ਦਿੱਤਾ? ਜੇ ਹਿੰਦੂ ਆ ਗਿਆ ਕੀ ਉਹਨੂੰ ਮੋੜ ਦਿੱਤਾ ਵੀ ਤੂੰ ਮੰਦਰ ਜਾ ਇੱਥੇ ਨਾ ਹੀ? ਨਹੀਂ, ਗੁਰੂ ਨਾਨਕ ਦੇ ਮਹਾਰਾਜ ਦਾ ਦਰ ਹਿੰਦੂ ਨੂੰ ਗਿਆਨ ਦਿੰਦਾ। ਸਤਿਗੁਰ ਕੀ ਕਹਿੰਦੇ ਨੇ? ਦਇਆ ਕਪਾ ਸੰਤੋਖ ਸੂਤ ਜਤ ਗੰਢੀ ਸਤ ਵਟ। ਸਾਡੇ ਹਿੰਦੂ ਵੀਰ ਜਨੇਊ ਪਹਿਨਦੇ ਨੇ ਨਾ, ਜਿਹਨੂੰ ਜੰਜੂ ਵੀ ਕਹਿ ਦਿੰਦੇ ਨੇ, ਬਣਦਾ ਕਿੱਥੋਂ ਹੈ? ਕਪਾਹ ਤੋਂ। ਗੁਰੂ ਨਾਨਕ ਦਾ ਦਰ ਹਿੰਦੂ ਨੂੰ ਗਿਆਨ ਦਿੰਦਾ। ਸਤਿਗੁਰ ਕਹਿੰਦੇ ਦਿਖਾਵੇ ਮਾਤਰ ਜਨੇਊ ਕੱਚੇ ਸੂਤ ਦਾ ਧਾਗਾ ਤੈਨੂੰ ਪਹਿਨਣ ਦੀ ਲੋੜ ਨਹੀਂ। ਹਿੰਦੂਆ, ਜੇ ਸੱਚਾ ਹਿੰਦੂ ਬਣਨਾ ਤਾਂ ਦਇਆ ਕਪਾਹ, ਸਭ ਤੋਂ ਪਹਿਲਾਂ ਮਨ ਦੇ ਵਿੱਚ ਦਇਆ ਹੋਣੀ ਚਾਹੀਦੀ ਹੈ ਹਿੰਦੂ ਦੇ, ਜਿਹਨੂੰ ਤਰਸ ਕਹਿੰਦੇ ਹਾਂ ਕਿਸੇ 'ਤੇ ਹਯਾ ਕਰ ਦੇਣੀ। ਧਿਆਨ ਦੇਣਾ ਜ਼ਰਾ, ਅੱਜ ਸਾਰੇ ਕਹਿੰਦੇ ਨੇ ਸਿੱਖੀ ਧਰਮ ਨੂੰ ਪਤਾ ਨਹੀਂ ਕੀ ਹੋ ਗਿਆ, ਪਰ ਸਾਰ ਸੰਗਤ ਧਿਆਨ ਦੇਣਾ, ਗੁਰੂ ਨਾਨਕ ਦੇ ਮਹਾਰਾਜ ਸੁਮੇਰ ਪਰਬਤ 'ਤੇ ਗਏ, ਸਿੱਧਾ ਨੇ ਸਵਾਲ ਕੀਤਾ, ਕਹਿੰਦੇ ਬਾਲਾ ਨਾਨਕ ਇਹ ਦੱਸ ਜ਼ਰਾ ਕਿ ਜਿਹੜੀ ਧਰਤੀ ਹੈ ਉਹ ਕਿਹਦੇ ਸਿਰ 'ਤੇ ਖੜੀ ਹੈ, ਇਹਦਾ ਸਹਾਰਾ ਕੀ ਹੈ? ਕੋਲ ਇੱਕ ਸਿੱਧ ਖੜਾ ਸੀ, ਉਹ ਕਹਿੰਦਾ ਤਾਂ ਮੈਂ ਦੱਸ ਦਿੰਦਾ। ਕਹਿੰਦੇ ਵੀ ਦੱਸ, ਸਾਡੇ ਵੀ ਪੇਂਡੂ ਲੋਕਾਂ ਦੇ ਖਿਆਲ ਨੇ, ਖੁੰਡ ਚਰਚਾ, ਕਹਿੰਦੇ ਜਦੋਂ ਜਿਹੜੀ ਧਰਤੀ ਹੈ ਉਹ ਧੌਲੇ ਬਲਦ ਦੇ ਸਿੰਘ 'ਤੇ ਖੜੀ ਹੈ, ਕਹਿੰਦੇ ਜਦੋਂ ਸਿੰਘ ਚੇਂਜ ਕਰਦਾ ਬਦਲਦਾ ਤਾਂ ਕਹਿੰਦੇ ਭੁਚਾਲ ਆ ਜਾਂਦਾ, ਆਮ ਲੋਕਾਂ ਦੀ ਕਹਾਵਤ ਹੈ। ਉਹ ਸਿੱਧ ਨੇ ਵੀ ਇਹੀ ਗੱਲ ਕਹਿਤੀ। ਬਾਬਾ ਨਾਨਕ ਸਾਹਿਬ ਕਹਿੰਦੇ ਨਹੀਂ ਸਿੱਧਾ ਚੁੱਪ ਕਰ ਜਾ, ਹਰ ਰੋਜ਼ ਪਿਆਰਿਓ ਤੁਸੀਂ ਪੜ੍ਹਦੇ ਹੋ ਅਤੇ ਸੁਣਦੇ ਹੋ। ਗੁਰੂ ਬਾਬਾ ਜੀ ਨੇ ਫਿਰ ਕੀ ਜਵਾਬ ਦਿੱਤਾ? ਕਹਿੰਦੇ ਧੌਲ ਧਰਮ, ਧੌਲਾ ਬਲਦ ਨਹੀਂ ਇਹਨੂੰ ਚੱਕਣ ਵਾਲਾ ਧਰਤੀ ਨੂੰ, ਸੱਚਮੁੱਚ ਚਾਰ ਪੈਰਾਂ ਵਾਲਾ ਬਲਦ ਨਹੀਂ, ਧੌਲ ਧਰਮ ਬਲਦ ਰੂਪੀ ਧਰਮ ਹੈ ਜਿਹਦੇ ਸਿਰ 'ਤੇ ਧਰਤੀ ਖੜੀ ਹੈ। ਆਖੋ ਸਤਨਾਮ। ਫਿਰ ਸਿੱਧ ਕਹਿੰਦੇ ਸਾਨੂੰ ਇਹ ਦੱਸ ਦੇ ਵੀ ਇਹ ਪੈਦਾ ਕਿੱਥੋਂ ਹੁੰਦਾ ਜਿਹੜਾ ਧਰਮ ਹੈ? ਆਪਾਂ ਕਹਿੰਦੇ ਅੱਜ ਸਾਡਾ ਸਿੱਖੀ ਵੀ ਧਰਮ ਹੈ, ਹਿੰਦੂ ਵੀ ਧਰਮ ਹੈ, ਮੁਸਲਮਾਨ ਵੀ ਧਰਮ ਹੈ, ਕਹਿੰਦੇ ਸਾਡਾ ਧਰਮ ਪਤਾ ਨਹੀਂ ਕਿੱਧਰ ਗਿਆ, ਪੈਦਾ ਕਿੱਥੋਂ ਹੁੰਦਾ? ਫਿਰ ਸਤਿਗੁਰੂ ਜੀ ਅੱਗੇ ਦੱਸ ਰਹੇ ਨੇ, ਕਹਿੰਦੇ ਧੌਲ ਧਰਮ ਦਇਆ ਕਾ ਪੂਤ, ਕਹਿੰਦੇ ਦਇਆ ਦਾ ਪੁੱਤ ਹੈ, ਦਇਆ ਦੇ ਵਿੱਚੋਂ ਜੰਮਦਾ। ਧਿਆਨ ਦੇਣਾ ਜ਼ਰਾ, ਧਰਮ ਕਿੱਧਰ ਗਿਆ? ਅੱਜ ਲੜਕੇ ਦੀ ਸ਼ਾਦੀ ਹੈ, 20-20 ਬੱਕਰਿਆਂ ਦੇ ਗਲ ਵੱਡੇ ਜਾ ਰਹੇ ਨੇ, ਸਾਡੇ 'ਚੋਂ ਦਇਆ ਖਤਮ ਹੋ ਗਈ। ਸਾਧ ਸੰਗਤ, ਜਦੋਂ ਮਾਂ ਮਰ ਜਾਵੇ ਪੁੱਤ ਜੰਮਣਾ ਸਵਾਲ ਹੀ ਨਹੀਂ ਪੈਦਾ ਹੋ ਸਕਦਾ ਵੀ ਪੁੱਤ ਪੈਦਾ ਹੋ ਜਾਊਗਾ, ਅੱਜ ਦਇਆ ਹੀ ਨਹੀਂ ਰਹੀ ਸਾਡੇ 'ਚ। ਬੱਚੇ ਦੀ ਛਟੀ ਹੈ, ਇੱਕ ਪਾਸੇ ਸਾਧ ਸੰਗਤ ਬੱਕਰੇ ਰਿੰਨਦੇ ਨੇ, ਦੂਸਰੇ ਪਾਸੇ ਬਾਣੀ ਦੇ ਪ੍ਰਵਾਹ ਚੱਲਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਹੁਣ ਤਾਂ ਆਪਣੇ ਬਹੁਤ ਵਧੀਆ ਢੰਗ ਨੇ, ਪਹਿਲਾਂ ਅਰਦਾਸ ਕਰਾਉਂਦੇ ਹਾਂ ਅਸੀਂ ਗੁਰਦੁਆਰੇ, ਸਾਡੇ ਪੁੱਤ ਹੋ ਜਾਏ, ਮਹਾਰਾਜ ਕਿਰਪਾ ਕਰ ਦਿੰਦੇ ਨੇ, ਲੜਕਾ ਹੋ ਜਾਂਦਾ। ਫਿਰ ਜਦੋਂ ਸਾਲ ਕੁ ਦਾ ਹੋ ਗਿਆ ਨਾ, ਫਿਰ ਕਹਿੰਦੇ ਜੀ ਹੁਣ ਆਪਾਂ ਅਖੰਡ ਪਾਠ ਕਰਾ ਦਈਏ ਜਿਹੜਾ ਸੁੱਖਿਆ ਸੀ। ਫਿਰ ਦੇਖਦੇ ਨੇ ਵੀ ਐਤਕੀ ਕਣਕ ਵੀ ਘੱਟ ਨਿਕਲੀ ਸੀ, ਕਰੀਏ ਕੀ? ਕਹਿੰਦੇ ਫਿਰ ਆਪਾਂ ਐਂ ਕਰੋ, ਹੁਣ ਛਟੀ ਰੱਖੋ ਮੁੰਡੇ ਦੀ,
ਚਲੋ ਜੀ ਖਰਚਦੇ 25,000 ਨੇ ਪਾ ਕੇ ਗਲ 'ਚ ਪੱਲਾ ਬੱਚੇ ਨੂੰ ਬਿਠਾ ਦਿੰਦੇ ਨੇ ਅਤੇ 35,000 ਇਕੱਠਾ ਕਰ ਲੈਂਦੇ ਨੇ ਆਖੋ ਸਤਨਾਮ ਨਾਲੇ ਕਹਿੰਦੇ ਸੱਪ ਮਰ ਜਾਂਦਾ ਨਾਲੇ ਸੋਟੀ ਰਹਿ ਜਾਂਦੀ ਹੈ ਨਾਲੇ ਬਾਬਾ ਖੁਸ਼ ਹੋ ਜਾਂਦਾ ਨਾਲੇ ਪੈਸੇ ਨਹੀਂ ਲੱਗਦੇ ਹੁਣ ਤਾਂ ਆਹ ਕੰਮ ਹੈ ਪਰ ਸਾਧ ਸੰਗਤ ਖਿਮਾ ਕਰ ਦੇਣਾ ਅੱਜ ਦੇ ਸਮਾਜ ਵਿੱਚੋਂ ਦਇਆ ਖਤਮ ਹੋ ਗਈ ਦਇਆ ਜਿਹਨੂੰ ਤਰਸ ਕਹਿੰਦੇ ਹਾਂ ਜੇ ਅੱਜ ਰੱਬ ਦੇ ਜੀਵਾਂ 'ਤੇ ਆਪਾਂ ਤਰਸ ਕਰ ਲਈਏ ਤਾਂ ਕੋਈ ਖਾਸ ਗੱਲ ਨਹੀਂ ਵੀ ਜਿਹੜਾ ਧਰਮ ਹੈ ਮਹਾਰਾਜ ਕਹਿੰਦੇ ਉਹ ਤਰਸ ਦੇ ਵਿੱਚੋਂ ਪੈਦਾ ਹੁੰਦਾ ਅਤੇ ਜਦੋਂ ਮਾਂ ਜਿਉਂਦੀ ਬੈਠੀ ਹੈ ਤਾਂ ਪੁੱਤ ਨੇ ਪੈਦਾ ਹੋ ਹੀ ਜਾਣੇ ਪਰ ਅੱਜ ਸਾਡੇ ਲੋਕਾਂ 'ਚੋਂ ਮਾਂ ਖਤਮ ਹੋ ਗਈ ਦਇਆ ਖਤਮ ਹੋ ਗਈ ਤਰਸ ਹੀ ਖਤਮ ਹੋ ਗਿਆ ਜਦੋਂ ਮਾਂ ਮਰ ਗਈ ਤਾਂ ਪੁੱਤ ਕਿੱਥੋਂ ਪੈਦਾ ਹੋਵੇਗਾ ਧਿਆਨ ਦੇਣਾ ਜ਼ਰਾ ਗੁਰੂ ਬਾਬਾ ਜੀ ਕੀ ਕਹਿੰਦੇ ਨੇ ਦਇਆ ਕਪਾਹ ਜੇ ਸੱਚਾ ਹਿੰਦੂ ਬਣਨੇ ਹਿੰਦੂਆ ਸਭ ਤੋਂ ਪਹਿਲਾਂ ਤੇਰੇ ਮਨ ਦੇ ਵਿੱਚ ਦਇਆ ਹੋਣੀ ਚਾਹੀਦੀ ਹੈ ਤਰਸ ਹੋਣਾ ਚਾਹੀਦਾ ਹਿੰਦੂ ਨੂੰ ਗਿਆਨ ਹੈ ਭਾਈ ਬਾਣੀ ਦਾ ਦਇਆ ਕਪਾਹ ਸੰਤੋਖ ਸੂਤ ਫਿਰ ਕਪਾਹ ਤੋਂ ਬਣਦਾ ਸੂਤ ਸੱਚਮੁੱਚ ਕਪਾਹ ਲੈਣ ਦੀ ਲੋੜ ਨਹੀਂ ਸੱਚਮੁੱਚ ਸੂਤ ਲੈਣ ਦੀ ਲੋੜ ਨਹੀਂ ਮਹਾਰਾਜ ਕਹਿੰਦੇ ਦੂਜਾ ਸਟੈਪ ਕੀ ਹੈ ਦੂਜੀ ਤੇਰੇ ਵਿੱਚ ਪ੍ਰਾਪਤੀ ਕੀ ਹੋਵੇ ਸਬਰ ਅਤੇ ਸੰਤੋਖ ਵਿੱਚ ਤੂੰ ਪੂਰਾ ਹੋਣਾ ਚਾਹੀਦਾ ਹਿੰਦੂ ਨੂੰ ਗਿਆਨ ਹੈ ਬਾਣੀ ਦਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਜਿਹੜੀ ਉਹਨੂੰ ਤਾਂ ਸੂਤ ਨੂੰ ਗੰਢ ਦੇਣੀ ਹੈ ਹਿੰਦੂ ਆ ਤੂੰ ਜਤ ਸੱਤ ਦੇ ਵਿੱਚ ਪੱਕਾ ਹੋ ਕੇ ਰਹੀ ਜਤ ਗੰਢੀ ਅਤੇ ਸੱਤ ਜਿਹੜਾ ਉਹਨੂੰ ਵੱਟ ਚਾੜਨਾ ਅਕਾਲ ਪੁਰਖ ਦੀ ਆਗਿਆ ਨੂੰ ਸੱਤ ਕਰਕੇ ਮੰਨੀ ਲਓ ਹਿੰਦੂ ਨੂੰ ਗਿਆਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕਿਹਦੇ ਗੁਰੂ ਮੰਨੋਗੇ ਭਾਈ ਹੁਣ ਇਹਨਾਂ ਨੂੰ ਜੇ ਮੁਸਲਮਾਨ ਆ ਗਿਆ ਉਹਨੂੰ ਵੀ ਮਹਾਰਾਜ ਨੇ ਸਮਝਾਤਾ ਕਹਿੰਦੇ ਪੰਜ ਨਿਵਾਜਾਂ ਬਖਤ ਪੰਜ ਪੰਜੇ ਪੰਜਾਂ ਨਾਓ ਪਹਿਲਾ ਸੱਚ ਹਲਾਲ ਦੋਏ ਤੀਜਾ ਖੈਰ ਖੁਦਾਏ ਚੌਥੀ ਨੀਅਤ ਰਾਸ ਮਨ ਪੰਜਵੀਂ ਸਿਫਤ ਸੁਣਾਏ ਕਰਨੀ ਕਲਮਾ ਆਖ ਕਹਿ ਤਾਂ ਮੁਸਲਮਾਨ ਸਦਾਏ ਮਹਾਰਾਜ ਕਹਿੰਦੇ ਜੇ ਸੱਚਾ ਮੁਸਲਮਾਨ ਬਣਨੇ ਤਾਂ ਤੇਰੇ ਹਜ਼ਰਤ ਮੁਹੰਮਦ ਸਾਹਿਬ ਨੇ ਪੰਜ ਨਵਾਜਾਂ ਬੰਨੀਆਂ ਨੇ ਸਰਾਂ ਦੀਆਂ ਅਤੇ ਪੰਜਾਂ ਦੇ ਅੱਡੋ ਅੱਡ ਨਾਂ ਨੇ ਅਲੱਗ ਅਲੱਗ ਉਹਨਾਂ ਦੇ ਟਾਈਮ ਨੇ ਜੇ ਸੱਚਾ ਮੁਸਲਮਾਨ ਬਣਨਾ ਤੂੰ ਪੰਜੇ ਨਵਾਜਾਂ ਦਾ ਧਾਰਨੀ ਹੋ ਕੇ ਰਹਿ ਕਿਹਦੇ ਗੁਰੂ ਮੰਨੋਗੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਾਡੇ ਵਾਲਾ ਲਾਣਾ ਐਵੇਂ ਰਜਿਸਟਰੀ ਕਰਾਈ ਜਾਂਦਾ ਕਹਿੰਦੇ ਗੁਰੂ ਗ੍ਰੰਥ ਸਾਹਿਬ ਸਿੱਖਾਂ ਦੇ ਗੁਰੂ ਨੇ